श्री नानक अंगद गुरु अमरदास पद बंद रामदास अर्जन गुरु बार श्री हर गोबिंद हरि राय हर कृष्ण गुरु तेग बहादुर चंद दसवें गोबिंद सिंह गुरु नम चरण अरविंद जिस मह अमृत ज्ञान है माणक भगत श्री गुरु ग्रंथ साहिब उदद बंदों कर अनुराग श्री गुरु शब्द कमाए दिन जीते पंच विकार दिन संतन को बंदना सिर चरणन पर तारे गंकारा सतगुरु देह प्रसाद सच होए वाहिगुरु जी की फतेह विघ्न विनाशन वाहिगुरु जी की फतेह विघ्न विनाशन सोए सतनाम श्री वाहिगुरु साहिब जी चहत हृदय विदतावन गुर को जिन्हो मनोरथ पाख्यो उर को जो संगत भूली सब थाए को किस को किस लाग पाए चहत हृदय विदतावन गुर को वाहे गुरु जी का खालसा वाहे गुरु जी की फतेह तन तन सतगुरु श्री गुरु ग्रंथ साहिब महाराज जी की परम पवित्र सतसंगत हजूरी दे अंदर श्री गुरु तेग बहादुर साहिब महाराज जी के महान पावन तप अस्थान गुरुद्वारा श्री भोरा साहिब जी विखे ऐतवार के दिहाड़े महाराज के अस्थानों की यात्रा कर रहे दर्शन दिदारे कर हाजरियां भर रहे गुरु प्यारी खालसा साध संगत जी सतगुरु साहब जी की अपार बख्शिश हुई है जो सतगुरां दे हजूर दीवाना दे विच हाजरी भरन का समा मिलिया है। आओ चल रहे लड़ीवार गुरु इतिहास कथा दे प्रसंग जिन्हां दे अंदर नवें पातशाह साहिब श्री गुरु तेग बहादुर साहिब महाराज के जीवन की कथा आरंभ हुई है। पिछले समय दौरान आप जी ने इत्थों तक रसाखी सुनी है भी मक्खण शाह लबाणा जदों इन्हें प्रण किया भी मैं अन्न जल ग्रहण नहीं करांगा जिन्ना चिर गुरां दे दर्शन नहीं होंदे सच्चे गुरु का जिन्ना चिर मिलाप नहीं होंदा ये प्रण करके अपने डेरे ते गुरु नूं चेते कर रहा सी। दिन चढ़िया जाण के बाकी सोढ़ियां दे बंदे आए मसंद चार सवेरे बैठ गए उन्होंने पुछया भी कोई इत्थे होर सोढ़ी ते नहीं रहिंदा तुहाडे तों अलावा कहन लगे भी एक है गुरु हरगोबिंद साहिब दे पुत्तर ने पर उन्होंने दुनिया की कोई खबर नहीं। बड़े चा दे नाल दर्शन करन वास्ते तुरिया धीर मलिया ने रोकण का यतन किया उहदे बंदियां ने भी उत्थे ना जाओ पता नहीं है तुहाडे नाल मिलन के ना मिलन अंदर ही बड़े रेंदे बैठे रेंदे हैं श्री तेग बहादुर साहिब पर बहुत रोकण के बावजूद भी जिस दे मन अंदर चा सी भी मैं परखा भी वाकया पूरा गुरु तेग बहादुर साहिब ही है बहुत मनुखां दी भीड़ नाल लै करके साध संगत आया आवाज़ सुनी गुरु तेग बहादुर साहिब ने सिख भेजिया भी जाओ उस जो सौदागर आया ये मक्खण शाह लबाणा उन्हों कहो जे साढ़े दर्शन करने है तो बाकी अपने नालदियां नूं बाहर खिलार के कला ही आवे चुप चुपीता। सिख ने स्नेहा दिता
ਮੱਖਣ ਸ਼ਾਹ ਨੇ ਉੱਦਾਂ ਹੀ ਮੰਨਿਆ। ਮਹਾਰਾਜ ਸਾਹਿਬ ਦੇ ਹਜ਼ੂਰ ਗੁਪਤ ਹੋ ਕੇ ਭੋਰਾ ਸਾਹਿਬ ਦੇ ਵਿੱਚ ਪ੍ਰਵੇਸ਼ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਹੀ ਇੱਕਰਾਂ ਤਾਂ ਠੰਡ ਪੈ ਗਈ। ਮੋਹਰਾਂ ਅੱਗੇ ਰੱਖ ਕੇ ਮੱਥਾ ਟੇਕਿਆ, ਜੋ ਪ੍ਰਣ ਕੀਤਾ ਸੀ ਵੀ ਜੇ ਵਾਕਿਆ ਹੀ ਸਤਿਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਤਖ਼ਤ 'ਤੇ ਬੈਠੇ ਨੇ ਤਾਂ ਜੋ ਸਮੁੰਦਰ ਵਿੱਚ ਜਿਵੇਂ ਮੇਰਾ ਬੇੜਾ ਬੰਨੇ ਲਾਇਆ, ਉਹ ਪ੍ਰਸੰਗ ਆਪਣੇ ਮੁੱਖੋਂ ਕਹਿ ਕੇ ਜੋ ਮੈਂ ਸੁਖਣਾ ਸੁਖੀ ਉਹ ਭੇਟਾ ਮੰਗ ਲੈਣ, ਭਾਵੇਂ ਕਿ ਸਤਿਗੁਰਾਂ ਨੂੰ ਮਾਇਆ ਦੀ ਇੱਛਾ ਕੋਈ ਨਹੀਂ। ਹੁਣ 22 ਨਕਲੀ ਗੁਰੂ ਬਣੇ ਬੈਠੇ ਨੇ, ਸੱਚਾ ਕਿਹੜਾ ਹੈ ਉਹ ਤਾਂ ਇੱਦਾਂ ਹੀ ਪਰਖਿਆ ਜਾਵੇਗਾ। ਜਦੋਂ ਮੱਖਣ ਸ਼ਾਹ ਜੀ ਅੰਦਰ ਆ ਹੀ ਰਹੇ ਸਨ, ਨਾਵੇਂ ਪਾਤਸ਼ਾਹ ਨੇ ਵੀ ਉਦੋਂ ਇਹ ਵਿਚਾਰ ਕੀਤੀ ਵੀ ਅਸੀਂ ਤਾਂ ਗੁਪਤ ਹੀ ਰਹਿਣਾ ਚਾਹੁੰਦੇ ਸੀ, ਪਰ ਇਹ ਸਿੱਖ ਨੇ ਆਖਿਆ ਮੈਂ ਪ੍ਰਾਣ ਦੇ ਦੇਵਾਂਗਾ, ਅੰਨ ਜਲ ਨਹੀਂ ਛਕਾਂਗਾ ਜੇ ਸੱਚਾ ਗੁਰੂ ਨਾ ਮਿਲਿਆ। ਤਾਂ ਹੁਣ ਸਿੱਖ ਦੀ ਜਾਨ ਬਚਾਉਣ ਖਾਤਰ, ਸਿੱਖੀ ਦੀ ਸ਼ਰਧਾ ਕਾਇਮ ਰਹੇ ਸਿੱਖਾਂ ਦੇ ਵਿੱਚ, ਇਸ ਨੂੰ ਕਾਇਮ ਰੱਖਣ ਦੇ ਖਾਤਰ ਸਾਨੂੰ ਨਾ ਚਾਹੁੰਦਿਆਂ ਹੋਇਆਂ ਵੀ ਇਹ ਭਾਰੀ ਪੰਡ ਚੁੱਕਣੀ ਪਏਗੀ ਗੁਰਿਆਈ ਦੀ, ਸਾਨੂੰ ਉਹ ਸਮੁੰਦਰ ਦੇ ਵਿੱਚ ਜੋ ਰੱਖਿਆ ਕਰਨ ਵਾਲਾ ਬਚਨ ਹੈ ਉਹ ਪ੍ਰਗਟ ਕਰਨਾ ਪਵੇਗਾ। ਇਹ ਜਾਣਿਆ ਸਤਿਗੁਰਾਂ ਨੇ, ਮੱਖਣ ਸ਼ਾਹ ਲਬਾਣਾ ਜਦ ਸਾਹਮਣੇ ਆਇਆ, ਇਹਦੀ ਇੱਛਾ ਅਨੁਸਾਰ ਗੁਰੂ ਸਾਹਿਬ ਕਹਿਣ ਲੱਗੇ, ਸਿੱਖਾ ਸਮੁੰਦਰ ਦੇ ਵਿੱਚ ਤੇਰਾ ਬੇੜਾ ਜਿਹੜਾ ਫਸਿਆ ਸੀ ਕੱਢਿਆ, ਉਦੋਂ ਬੰਨੇ ਲਾਇਆ ਤੇਰੀ ਅਰਦਾਸ ਸੁਣ ਕੇ, ਹੁਣ ਜੋ ਤੂੰ ਭੇਟਾ ਕਹੀ ਸੀ ਗੁਰੂ ਘਰ ਦੇ ਵਿੱਚ ਹਾਜ਼ਰ ਕਰਨੀ, ਉਹ ਭੇਟਾ ਲੈ ਕੇ ਆ, ਹੁਣ ਆਇਆ ਕਿਉਂ ਨਹੀਂ ਹੈ। ਇਹ ਬਚਨ ਮਹਾਰਾਜ ਸਾਹਿਬ ਦੇ ਮੁੱਖ ਵਿੱਚੋਂ ਸੁਣਦੀ ਦੇਰੀ ਸੀ ਵੀ ਮੱਖਣ ਸ਼ਾਹ ਲਬਾਣਾ ਜਿਹੜਾ ਹੈ ਰੋਮ ਰੋਮ ਇਹਦਾ ਖਿੜ ਗਿਆ, ਗੱਲ ਭਾਰੇ ਆਇਆ, ਪ੍ਰੇਮ ਦੇ ਨਾਲ ਵੈਰਾਗ ਵਿੱਚ ਨੇਤਰਾਂ 'ਚੋਂ ਜਲ ਵਹਿ ਤੁਰਿਆ, ਧੱਕੇ ਖਾ ਰਿਹਾ ਸੀ ਕਦੀ ਕਿਸੇ ਸੋਢੀ ਨਕਲੀ ਗੁਰੂ ਦੇ ਦਰ 'ਤੇ, ਕਦੀ ਕਿਸੇ ਦੇ ਦਰ 'ਤੇ। ਕਿਸੇ ਨੇ ਇਹ ਗੱਲ ਨਹੀਂ ਸੀ ਕਹੀ, ਅਸੀਂ ਤੇਰਾ ਬੇੜਾ ਬੰਨੇ ਲਾਇਆ, ਦੁਖੀ ਹੋ ਚੁੱਕਾ ਸੀ, ਹੁਣ ਪ੍ਰਾਣ ਗਵਾਉਣ ਤੀਕਰ ਪ੍ਰਾਣ ਕੀਤਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਮੁੱਖ ਦਾ ਬਚਨ ਸੁਣਿਆ, ਬਾਣੀ ਗਦਗਦ ਹੋ ਗਈ, ਕੁਝ ਬੋਲਣਾ ਚਾਹੁੰਦਾ ਹੈ ਬੋਲਿਆ ਨਹੀਂ ਗਿਆ। ਬੜਾ ਲੰਮਾ ਸਮਾਂ ਮਹਾਰਾਜ ਦੇ ਦਰਸ਼ਨ ਹੀ ਕਰਦਾ ਰਿਹਾ, ਕੁਝ ਸਮਾਂ ਪਾ ਕੇ ਫਿਰ ਸਤਿਗੁਰਾਂ ਦੀ ਵਡਿਆਈ ਦੇ ਬਚਨ ਕਹੇ ਬਹੁਤ ਸਾਰੇ, ਅਤੇ ਆਗਿਆ ਲੈ ਕੇ ਚਲਾ ਗਿਆ ਵੀ ਮਹਾਰਾਜ ਜੀ ਹੁਣ ਮੈਨੂੰ ਆਗਿਆ ਦਿਓ, ਮੈਂ ਦੁਬਾਰਾ ਆਵਾਂਗਾ ਦਰਸ਼ਨ ਕਰਨ। ਅਤੇ ਆਪਣੇ ਡੇਰੇ ਗਿਆ, ਬਾਹਰ ਕਿਸੇ ਨੂੰ ਜਾ ਕੇ ਨਹੀਂ ਦੱਸਿਆ ਵੀ ਸੱਚੇ ਗੁਰੂ ਦੀ ਪਹਿਚਾਣ ਹੋ ਗਈ ਹੈ। ਚੁੱਪ ਚੁਪੀਤੇ ਆਪਣੇ ਡੇਰੇ ਪਹੁੰਚਿਆ, ਸਾਥੀਆਂ ਨੂੰ ਕਿਹਾ ਵੀ ਆਪੋ ਆਪਣੇ ਆਸਣਾਂ 'ਤੇ ਜਾਓ, ਅਤੇ ਨਾਲ ਦੇ ਜਿਹੜੇ ਨੌਕਰ ਸਨ ਉਹਨਾਂ ਨੂੰ ਕਹਿਣ ਲੱਗਾ ਮੱਖਣ ਸ਼ਾਹ ਲਬਾਣਾ ਵੀ ਜਾਓ ਨਗਰ ਵਿੱਚੋਂ 2-3 ਦਰਜੀ ਚੰਗੇ ਲੈ ਕੇ ਆਓ, ਹੁਣੇ ਤੋਸ਼ੇ ਖਾਨੇ 'ਚੋਂ ਸੋਹਣੀ ਮਹਿੰਗੀ ਤੋਂ ਮਹਿੰਗੀ ਪਿਸ਼ਾਕ ਕੱਢ ਕੇ ਉਹਦਾ ਚੋਲਾ ਸਵਾਓ ਕਲੀਆਂ ਵਾਲਾ, ਹੋਰ ਵਸਤੂਆਂ ਤਿਆਰ ਕਰੋ, ਕਿਸੇ ਨੂੰ ਭੇਦ ਨਹੀਂ ਦਿੱਤਾ। ਸਾਰੀ ਰਾਤ ਲਾ ਕੇ ਬਸਤਰ ਸੀਤਾ, ਅੰਮ੍ਰਿਤ ਵੇਲੇ ਉੱਠਿਆ, ਜਪਜੀ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਕਰਕੇ ਤਿਆਰੀ ਕੀਤੀ, ਚਿੱਟੇ ਰੰਗ ਦਾ ਪਿਸ਼ਾਕਾ ਆਪ ਪਹਿਨਿਆ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਾਈ, ਬਾਣੀ ਪੜ੍ਹਦਿਆਂ ਦੇਗ ਤਿਆਰ ਹੋਈ, ਮੇਵੇ ਪਾਏ ਹਨ, ਹੋਰ ਵਸਤੂਆਂ ਮਾਇਆ ਲੈ ਕੇ ਜੋ ਮੋਹਰਾਂ ਸੁੱਕੀਆਂ ਸਨ ਸੋਨੇ ਦੀਆਂ, ਸਾਜੋ ਸਮਾਨ ਲੈ ਕੇ ਸਮੂਹ ਨਰਾਂ ਨੂੰ ਨਾਲ ਲੈ ਕੇ, ਜੋ ਦਿੱਲੀ ਤੋਂ ਸੰਗਤ ਲਿਆ ਉਹਨਾਂ ਨੂੰ ਨਾਲ ਲੈ ਕੇ ਮੱਖਣ ਸ਼ਾਹ ਲਬਾਣਾ ਆਪਣੇ ਡੇਰੇ ਤੋਂ ਤੁਰ ਕੇ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਨ ਵਾਸਤੇ ਸਤਿਗੁਰਾਂ ਦੇ ਦਰ 'ਤੇ ਆਉਂਦਾ ਹੈ। ਇਹ ਪ੍ਰਸੰਗ ਇੱਥੋਂ ਤੀਕਰ ਸੁਣਿਆ ਹੈ ਆਪਾਂ, ਜਿਵੇਂ ਗੁਰਾਂ ਦੇ ਹਜ਼ੂਰ ਪਹੁੰਚਦਾ ਅਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਨਾਲ ਜੋ ਬਚਨ ਬਲਾਸ ਹੁੰਦੇ ਹਨ, ਨਵੇਂ ਪਾਤਸ਼ਾਹ ਜਿਵੇਂ ਪ੍ਰਗਟ ਪ੍ਰਤੱਖ ਹੋਣਗੇ ਸਿੱਖ ਸੰਗਤ ਵਿੱਚ, ਇਹ ਸਾਖੀ ਆਪਾਂ ਅੱਜ ਸਰਵਣ ਕਰਨੀ ਹੈ। ਆਓ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨ ਕਮਲਾਂ ਦਾ ਧਿਆਨ ਧਾਰੀਏ, ਰਸਨਾ ਕਰੋ ਪਵਿੱਤਰ ਸਾਰੀ ਹੀ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਚਹਿਤ ਹਿਰਦੈ ਵਿਦ ਤਾਵਨ ਗੁਰ ਕਾ। ਸਤ ਸੰਗਤ ਭਾਈ ਮੱਖਣ ਸ਼ਾਹ ਲਬਾਣਾ ਗੁਰੂ ਕਾ ਸਿੱਖ, ਜਦੋਂ ਸਾਰੀ ਤਿਆਰੀ ਕਰ ਲਈ
सतगुरु साहब जी दे वास्ते मोहरां होर पेटावां सतगुरां दा तैयार कीता चोला वह सब कुछ लै लिया। आप भी तैयार बर तैयार होया, नाल दे साथी सूरमे लए कड़ा प्रसाद दी देग लै करके ते प्रेम दे विच ढलिया होया तुर पिया अपने डेरियों ते चाहुंदा है भी जगत गुरु नानक साहब दे नामे सरूप गुरु तेग बहादुर साहब प्रगट होण क्योंकि उन्हां दे गुप्त रहण करके अनेक ही दंभी पखंडी गुरु बन बैठे हन। संगत भरम रही है। गुरु तेग बहादुर साहब ने मखण शाह दे दिल दा मनोरथ दस्या ने आख्या सी ना भी मेरे अंदर दी गल बुझो तां मैं मन्नांगा ते महाराज ने कहा सी सिखा तेरा बेड़ा सी बन्ने लाया आ भेटा क्यों नहीं लै के आया। हुण ਉਹ ਦਿਲ ਦੀ ਗੱਲ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭੋਰਾ ਸਾਹਿਬ ਵਿੱਚ ਬੈਠਿਆਂ ਬੁੱਝ ਜਾਣ ਲਈ ਤਾਂ ਭਾਈ ਮੱਖਣ ਸ਼ਾਹ ਲਬਾਣਾ ਉਹਨਾਂ ਸਤਿਗੁਰਾਂ ਨੂੰ ਪ੍ਰਗਟ ਕਰਿਆ ਚਾਹੁੰਦਾ ਸੰਗਤ ਵਿੱਚ। ਜੋ ਸੰਗਤ ਭੁੱਲੀ ਸਭ ਥਾਏ ਇਹ ਸਿੱਖ ਦੇ ਮਨ ਦੀ ਭਾਵਨਾ ਹੈ ਵੀ ਜਿਹੜੀ ਗੁਰੂ ਨਾਨਕ ਸਾਹਿਬ ਦੀ ਸੰਗਤ ਹੈ ਬਹੁਤਿਆਂ ਥਾਵਾਂ 'ਚ ਭੁੱਲ ਗਈ ਹੈ। ਕੋਈ ਕਿਸੇ ਨੂੰ ਗੁਰੂ ਮੰਨੀ ਜਾਂਦਾ ਹੈ ਕੋਈ ਕਿਸੇ ਨੂੰ ਮੰਨੀ ਜਾਂਦਾ ਹੈ। ਕੋਈ ਕਿਸੇ ਧੀਰਮਲ ਵਰਗੇ ਦੇ ਪੈਰੀ ਲੱਗ ਰਿਹਾ ਹੈ ਕੋਈ ਕਿਸੇ ਹਰਜੀ ਵਰਗਿਆਂ ਦੇ ਪੈਰੀ ਪੈ ਰਿਹਾ ਹੈ। ਜਾਨ ਜਾਨ ਸ੍ਰੀ ਨਾਨਕ ਗਾਦੀ ਸਾਰੇ ਤਾਂ ਇਹੀ ਜਾਣਦੇ ਨੇ ਵੀ ਗੁਰੂ ਨਾਨਕ ਸਾਹਿਬ ਦੀ ਗੱਦੀ ਹੋਈ ਹੈ ਪਰ ਇਹ ਨਹੀਂ ਪਤਾ ਵੀ ਇਹ ਸੋਢੀ ਪਖੰਡੀ ਹੀ ਨਕਲੀ ਗੁਰੂ ਬਣ ਬੈਠੇ ਨੇ। ਪਰ ਸਿੱਖ ਵਿਚਾਰੇ ਜਿਹੜੇ ਭਲੇ ਹਨ ਉਹਨਾਂ ਨੂੰ ਇਉਂ ਲੱਗਦਾ ਵੀ ਇਹ ਗੁਰੂ ਨਾਨਕ ਸਾਹਿਬ ਦੇ ਤਖ਼ਤ ਤੇ ਬੈਠੇ ਹਨ ਸੋਢੀ ਲੋਕ। ਭਾਈ ਮੱਖਣ ਸ਼ਾਹ ਸੋਚਦਾ ਵੇਖੋ ਵੀ ਭੁੱਲੇ ਹੋਏ ਪੂਜਾ ਵੀ ਕਰਦੇ ਹਨ ਇਹਨਾਂ ਪਖੰਡੀ ਗੁਰੂਆਂ ਦੀ ਸਿੱਖ ਜਾ ਕੇ ਇਹਨਾਂ ਨੂੰ ਧਨ ਆਦਿਕ ਵੀ ਦਾਨ ਕਰਦੇ ਹਨ। ਗੁਰੂ ਨਿਸ਼ਚੈ ਕੀਨ ਸਕੋਇ ਪਰ ਫਿਰ ਵੀ ਕਿਸੇ ਨੂੰ ਹਾਲਾਂ ਤੀਕ ਇਹ ਨਹੀਂ ਨਿਸ਼ਚਾ ਹੋਇਆ ਵੀ ਸੱਚਾ ਗੁਰੂ ਕੌਣ ਹੈ। ਸਾਰਿਆਂ ਦੇ ਦਰ ਤੇ ਨੱਕ ਰਗੜੀ ਜਾ ਰਹੇ ਨੇ। ਚਾਹਤ ਸਭ ਇੱਕ ਪੂਰਨ ਹੋਏ ਉਂਝ ਭਾਈ ਮੱਖਣ ਸ਼ਾਹ ਜੀ ਕਹਿੰਦੇ ਜਿਵੇਂ ਮੇਰੀ ਇੱਛਾ ਹੈ ਸਾਰੀ ਸੰਗਤ ਚਾਹੁੰਦੀ ਹੈ ਵੀ ਇੱਕੋ ਹੀ ਗੁਰੂ ਪੂਰਨ ਪ੍ਰਗਟ ਹੋਵੇ ਜਿਹੜਾ ਸੱਚਾ ਹੈ ਕਿਉਂਕਿ ਬਹੁਤਿਆਂ ਦੇ ਦਰ ਤੇ ਨੱਕ ਰਗੜ ਰਗੜ ਕੇ ਥੱਕ ਗਏ ਹਨ। ਕੇਤਕ ਸਿੱਖ ਉਪਾਇਨ ਭਾਰੀ ਤੇ ਕਈ ਸਿੱਖ ਤਾਂ ਮੱਖਣ ਸ਼ਾਹ ਕਹਿੰਦਾ ਮੇਰੇ ਵਾਂਗ ਬਹੁਤ ਹੀ ਜ਼ਿਆਦੀ ਭਾਰੀ ਦਸਵੰਧ ਦੀ ਰਕਮ ਲੈ ਕੇ ਆਏ ਨੇ। ਅਰਪਣ ਕਾਰਨ ਗੁਰੂ ਅਗਾਰੀ ਉਹ ਚਾਹੁੰਦੇ ਹਨ ਵੀ ਅਸੀਂ ਸੱਚੇ ਗੁਰੂ ਦੇ ਅੱਗੇ ਹੀ ਆਪਣਾ ਦਸਵੰਧ ਰੱਖੀਏ। ਰਾਖੀ ਪਾਸ ਨਾ ਦੀਨ ਸਕਾਹੇ ਤੇ ਬਾਬਾ ਬਕਾਲਾ ਸਾਹਿਬ ਦੇ ਚਾਰ ਸਵੇਰੇ ਉਹ ਵੀ ਡੇਰੇ ਤੰਬੂ ਲਾ ਕੇ ਬੈਠੇ ਹਨ। ਉਹਨਾਂ ਨੇ ਆਪਣੀ ਜੋ ਦਸਵੰਧ ਦੀ ਰਕਮ ਹੈ ਆਪਣੇ ਪਾਸ ਹੀ ਰੱਖੀ ਹੈ ਇਹ ਸੋਚਦਿਆਂ ਹੋਇਆ ਵੀ ਕਿਸੇ ਦਿਨ ਤਾਂ ਸੱਚਾ ਗੁਰੂ ਪ੍ਰਗਟ ਹੋਵੇਗਾ ਹੀ ਨਾ ਕਿਸੇ ਦਿਨ ਤਾਂ ਗੁਰੂ ਨਾਨਕ ਸਾਹਿਬ ਦੀ ਗੁਰਿਆਈ ਦੇ ਮਾਲਕ ਪ੍ਰਤੱਖ ਹੋਣਗੇ ਫੇਰ ਭੇਟਾ ਕਰਾਂਗਾ। ਪ੍ਰਗਟ ਹੈ ਤਬ ਦੇਹ ਗੁਰ ਪਾਹੇ ਤੇ ਇਸ ਤਰ੍ਹਾਂ ਸੋਚ ਕੇ ਮੱਖਣ ਸ਼ਾਹ ਲਬਾਣਾ ਤੁਰਿਆ ਵੀ ਕਈ ਸਿੱਖ ਤਾਂ ਮੇਰੇ ਵਾਂਗ ਉਡੀਕ ਕਰ ਰਹੇ ਨੇ ਵੀ ਜਦੋਂ ਗੁਰੂ ਪ੍ਰਗਟੇਗਾ ਉਦੋਂ ਉਹਨਾਂ ਨੂੰ ਭੇਟਾਵਾਂ ਦੇਵਾਂਗੇ ਦਸਵੰਧ ਹਾਜ਼ਰ ਕਰਾਂਗੇ। ਇਸ ਪ੍ਰਕਾਰ ਕਰ ਸੰਗਤ ਕਨੀ ਇਸ ਪ੍ਰਕਾਰ ਦੇ ਨਾਲ ਬਹੁਤ ਸਾਰੀ ਸਿੱਖ ਸੰਗਤ ਉਤਰੀ ਹੁਤੀ ਸੋ ਸੰਸੈ ਸਨੀ ਉਤਰੀ ਹੁਤੀ ਜੋ ਸੰਸੈ ਸਨੀ ਜਿਨ੍ਹਾਂ ਦੇ ਮਨ ਵਿੱਚ ਸੰਸਾ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਸ਼ੰਕਾ ਹੈ ਵੀ ਸੱਚਾ ਗੁਰੂ ਕਿਹੜਾ ਹੈ ਉਹ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਚਾਰ ਸਵੇਰੇ ਉਤਰੇ ਨੇ ਆਪੋ ਆਪਣੇ ਤੰਬੂ ਡੇਰੇ ਲਾਏ ਹੋਏ ਹਨ। ਮੱਖਣ ਸ਼ਾਹ ਲਬਾਣਾ ਇਹ ਸੋਚਦਾ ਜਾ ਰਿਹਾ ਵੀ ਮੇਰੇ ਵਾਂਗ ਕਈ ਸਿੱਖ ਦਸਵੰਧ ਰੱਖ ਕੇ ਬੈਠੇ ਹੈ ਬਹੁਤੀ ਸੰਗਤ ਸੰਸੇ ਵਿੱਚ ਪਈ ਹੈ ਬਾਬੇ ਬਕਾਲੇ ਦੇ ਚਾਰ ਸਵੇਰੇ ਡੇਰੇ ਲੱਗੇ ਨੇ ਸੰਗਤਾਂ ਕਈ ਕਈ ਦਿਨਾਂ ਦੀਆਂ ਉਡੀਕ ਕਰ ਰਹੀਆਂ ਕੋਈ ਮਹੀਨਾ ਮਹੀਨਾ ਹੋ ਗਿਆ ਆਇਆਂ ਨੂੰ ਬੜਾ ਲੰਮਾ ਸਮਾਂ ਹੋ ਗਿਆ ਸੱਚਾ ਗੁਰੂ ਨਹੀਂ ਪ੍ਰਗਟ ਹੋਇਆ ਇਹ ਇੱਛਾ ਧਾਰ ਕੇ ਵੀ ਕਿਸੇ ਦਿਨ ਤਾਂ ਸੱਚੇ ਗੁਰੂ ਪ੍ਰਗਟ ਹੋਣਗੇ। ਗੁਰੂ ਬਕਾਲੇ ਮਨ ਪ੍ਰਗਟਾਵੇ ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਜਿਵੇਂ ਕਿਹਾ ਹੈ ਵੀ ਬਾਬਾ ਬਕਾਲੇ ਵਿੱਚ ਹੈ ਜੋ ਗੁਰੂ ਨਾਨਕ ਸਾਹਿਬ ਦੀ ਗੁਰਿਆਈ ਦੇ ਨਵੇਂ ਵਾਰਸ ਨੇ
ਤਾਂ ਸੰਗਤ ਦੇ ਭਰੋਸਾ ਰੱਖ ਕੇ ਬੈਠੀ ਆ ਵੀ ਕਿਸੇ ਦਿਨ ਗੁਰੂ ਸਾਹਿਬ ਪ੍ਰਗਟ ਹੋਣਗੇ, ਆਪਣਾ ਆਪ ਪ੍ਰਗਟਾਉਣਗੇ। ਇਸੇ ਗੱਲ ਤੇ ਮੱਖਣ ਸ਼ਾਹ ਕਹਿੰਦੇ ਸਾਰਿਆਂ ਨੇ ਮਤਾ ਪਕਾਇਆ ਹੋਇਆ ਹੈ ਵੀ ਉਡੀਕ ਕਰੋ ਤੇ ਵੇਖੀ ਜਾਓ, ਮੱਥਾ ਸਾਰਿਆਂ ਨੂੰ ਟੇਕੀ ਜਾਓ, ਜਦੋਂ ਸੱਚਾ ਗੁਰੂ ਪ੍ਰਗਟ ਹੋਏਗਾ ਭੇਟਾ ਉਹਨਾਂ ਨੂੰ ਹੀ ਦੇਵਾਂਗੇ। ਸਿੱਖ ਸੈਂਕੜੇ ਵਿੱਚ ਬਕਾਲੇ, ਇਸ ਤਰ੍ਹਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਸਿੱਖ ਬਾਬੇ ਬਕਾਲੇ ਦੇ ਵਿੱਚ ਉਤਰੇ, ਜਹੈ ਕਹਿ ਪ੍ਰੇਮ ਬਸਾਲੇ, ਜਿੱਥੇ ਕਿੱਥੇ ਵੀ ਜਿਨ੍ਹਾਂ ਸਿੱਖਾਂ ਦੇ ਅੰਦਰ ਗੁਰੂ ਸਾਹਿਬ ਜੀ ਦਾ ਬਹੁਤਾ ਪ੍ਰੇਮ ਹੈ, ਉਹਨਾਂ ਉਤਾਰਾ ਕੀਤਾ, ਤੰਬੂ ਲਾਏ ਹੋਏ ਹਨ, ਕਰਤਾ ਪ੍ਰਤਿਸ਼ਨ ਗੁਰੂ ਵਿਦਤਾਵਾ, ਇਹੀ ਉਡੀਕ ਕਰ ਰਹੇ ਨੇ, ਪ੍ਰਤੀਕਸ਼ਣਾ ਕਰ ਰਹੇ ਨੇ ਬਾਬੇ ਬਕਾਲੇ ਸਾਹਿਬ ਵਿੱਚ ਆਏ ਹੋਏ ਸੈਂਕੜੇ ਸਿੱਖ ਵੀ ਗੁਰੂ ਸਾਹਿਬ ਜੀ ਆਪਣਾ ਆਪ ਕਦੀ ਤਾਂ ਪ੍ਰਗਟ ਕਰਨਗੇ। ਉਪਾਇਨ ਦਰਸ਼ਨ ਪਾਵੇ, ਫਿਰ ਅਸੀਂ ਮਹਾਰਾਜ ਸਾਹਿਬ ਦੇ ਦਰਸ਼ਨ ਕਰਾਂਗੇ, ਗੁਰਾਂ ਦੇ ਅੱਗੇ ਭੇਟਾਵਾਂ ਰੱਖਾਂਗੇ। ਸਿੱਖਨ ਪਰ ਹੋਵਨ ਉਪਕਾਰੀ, ਇਸ ਤਰ੍ਹਾਂ ਮੱਖਣ ਸ਼ਾਹ ਲਬਾਣਾ ਜੀ ਨੇ ਵਿਚਾਰ ਕੀਤਾ ਵੀ ਇਹਨਾਂ ਸਿੱਖਾਂ ਦੇ ਵਾਸਤੇ ਵੀ ਉਪਕਾਰ ਕਰਨਾ ਚਾਹੀਦਾ ਹੈ, ਜਿਵੇਂ ਮੈਨੂੰ ਸੱਚੇ ਗੁਰੂ ਦੀ ਪਹਿਚਾਣ ਹੋਈ ਹੈ, ਇਵੇਂ ਇਹ ਸਾਰੀ ਸਿੱਖ ਸੰਗਤ ਦੇ ਵਿੱਚ ਮਹਾਰਾਜ ਪ੍ਰਗਟ ਹੋਣ। ਚਿਤਵਤ ਮੱਖਣ ਹਿਰਦੈ ਮਝਾਰੀ, ਭਾਈ ਮੱਖਣ ਸ਼ਾਹ ਲਬਾਣਾ ਆਪਣੇ ਚਿੱਤ ਦੇ ਵਿੱਚ ਬਹੁਤ ਚਿਤਵਨੀਆਂ ਚਿਤਵਦਾ, ਜਿਹਦੇ ਨਾਲ ਨਵੇਂ ਪਾਤਸ਼ਾਹ ਨੂੰ ਪ੍ਰਗਟ ਕਰ ਸਕੇ। ਗੁਰ ਘਰ ਸਨਮੁਖ ਗਮਨਿਓ ਜਾਏ, ਤੇ ਗੁਰੂ ਘਰ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਭੋਰੇ ਸਾਹਿਬ ਵਿੱਚ ਬਿਰਾਜਮਾਨ ਨੇ, ਉਧਰ ਨੂੰ ਮੁਖ ਕਰਕੇ ਸੰਗੀ ਸਾਥੀਆਂ ਦੇ ਸਮੇਤ ਤੁਰਿਆ ਜਾ ਰਿਹਾ ਹੈ। ਸਕਲ ਉਪਾਇਨ ਸੰਗ ਲਿਆਵੇ, ਤੇ ਸਾਰੀਆਂ ਜਿਹੜੀਆਂ ਭੇਟਾਵਾਂ ਸਨ ਉਹ ਵੀ ਨਾਲ ਹੀ ਲਦਵਾ ਕਰਕੇ ਲੈ ਆਉਂਦੀਆਂ, ਬਹੁਤੇ ਸਾਰੇ ਪਦਾਰਥ ਪ੍ਰੇਮ ਭੇਟਾ ਮਾਇਆ। ਸਿੱਖ ਬਹੁਤ ਯਾਰ ਆਏ ਮਸੰਦ, ਜਦੋਂ ਮੱਖਣ ਸ਼ਾਹ ਲਬਾਣਾ ਆ ਰਿਹਾ ਹੈ ਤਾਂ ਬਹੁਤ ਸਿੱਖ ਅਤੇ ਮਸੰਦ ਵੀ ਮੱਖਣ ਸ਼ਾਹ ਦੇ ਨਾਲ ਹੀ ਨੇ, ਜਿਹੜੇ ਹੋਰ ਸੋਢੀਆਂ ਦੇ ਮਸੰਦ ਨੇ ਉਹ ਵੀ ਨਾਲ ਨਾਲ ਹੀ ਤੁਰੇ ਆ ਰਹੇ ਨੇ, ਉਹ ਸੋਚਦੇ ਨੇ ਵੀ ਹੋ ਸਕਦਾ ਵੀ ਇਹ ਸਾਡੇ ਡੇਰੇ ਜਾਣਾ ਹੋਵੇ। ਗਮਨਤ ਭਇਓ ਨਰ ਨ ਕਹੋ ਬ੍ਰਿੰਦ, ਫਿਰ ਬਾਬਾ ਬਕਾਲਾ ਸਾਹਿਬ ਦੇ ਰਹਿਣ ਵਾਲੇ ਲੋਕ ਹੋਰ ਵੀ ਬਹੁਤੇ ਨਾਲ ਹੀ ਚੱਲ ਪਏ ਸਿੱਖ ਦੇ, ਆਪਸ ਮਹਿ ਬੋਲਤ ਬਹੁ ਰੀਤੀ, ਤੇ ਜਿਹੜੇ ਮਸੰਦ ਤੁਰੇ ਜਾ ਰਹੇ ਨੇ ਨਾ ਮੱਖਣ ਸ਼ਾਹ ਦੇ ਨਾਲ ਨਾਲ, ਤੇ ਉਹ ਆਪਸ ਵਿੱਚ ਇੱਕ ਦੂਜੇ ਦੇ ਨੇੜੇ ਕੰਨ ਕਰਕੇ ਮੂੰਹ ਕਰਕੇ ਤੇ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਕਿਸ ਟਿਕ ਜਾਏ ਅਭਿ ਜੁਤ ਪ੍ਰੀਤੀ, ਕਹਿੰਦੇ ਵੀ ਬੜੇ ਪ੍ਰੇਮ ਦੇ ਨਾਲ ਮੱਖਣ ਸ਼ਾਹ ਲਬਾਣਾ ਬਹੁਤ ਪਦਾਰਥ ਬਹੁਤ ਸਾਜੋ ਸਮਾਨ ਲੈ ਕੇ ਨਿਕਲਿਆ ਆਪਣੇ ਡੇਰੇ ਚੋਂ, ਵੀ ਕੱਲ ਤਾਂ ਸਾਰੇ ਸੋਢੀਆਂ ਵੱਲ ਗਿਆ ਸੀ, ਅੱਜ ਕਿਹਦੇ ਵੱਲ ਜਾਵੇਗਾ, ਅੱਜ ਕਿਹਦੇ ਡੇਰੇ ਤੇ ਜਾ ਕੇ ਹਾਜ਼ਰੀ ਭਰੇਗਾ ਮੱਥਾ ਟੇਕੇਗਾ। ਇੱਕ ਵਾਰ ਤੋਂ ਸਭ ਕੇ ਪਾਸ, ਕਿਉਂਕਿ ਇੱਕ ਵਾਰ ਤਾਂ ਸਾਰਿਆਂ ਦੇ ਕੋਲੋਂ ਇਹ ਹੋ ਆਇਆ ਹੈ, ਜਾਏ ਜਾਏ ਕੀ ਨਸੇ ਅਰਦਾਸ, ਤੇ ਸਭ ਸੋਢੀਆਂ ਦੇ ਅੱਗੇ ਜਾ ਜਾ ਕੇ ਇਹਨੇ ਅਰਦਾਸ ਬੇਨਤੀ ਕੀਤੀ ਹੈ, ਮਾਇਆ ਚੜਾਈ ਹੈ। ਅਬ ਇਨ ਲੀਨ ਉਪਾਇਨ ਭਾਰੀ, ਤੇ ਹੁਣ ਮਸੰਦ ਜਿਹੜੇ ਹੈ ਨਾ ਆਪਸ ਵਿੱਚ ਸਲਾਹਾਂ ਕਰਦੇ ਵੀ ਪਹਿਲਾਂ ਤਾਂ ਦੋ ਦੋ ਮੋਹਰਾਂ ਹੀ ਰੱਖੀਆਂ ਸਨ, ਅੱਜ ਤਾਂ ਬਹੁਤ ਚੰਗਾ ਮੋਟਾ ਮਾਲ ਲਿਆ, ਵਾਹ ਵਾਹ ਜੀ ਭਰੇ ਹੋਏ ਨੇ ਲੱਗਦੇ ਖਜ਼ਾਨੇ, ਬੜਾ ਭਾਰੀ ਆ ਸਮਾਨ, ਹੋਰ ਭੇਟਾਵਾਂ ਇਹ ਅਰਪਣ ਕਰਨ ਵਾਸਤੇ ਨਾਲ ਲਈਆਂ ਹਨ ਇਸ ਨੇ। ਹੁਣ ਪਤਾ ਨਹੀਂ ਹੈ ਵੀ ਜਿਸ ਕਿਸੇ ਨੂੰ ਜਾ ਕੇ ਅਰਪੂਗਾ ਕਿਹਦੀ ਜਾ ਕੇ ਪੂਜਾ ਕਰੇਗਾ, ਨਿਜ ਨਿਜ ਦਿਸ ਸੁਧਾ ਤੁਰਤ ਪਠਾਈ, ਪਰ ਫੇਰ ਵੀ ਇਹ ਤਾਂ ਨਹੀਂ ਨਾ ਪਤਾ ਵੀ ਕਿੱਧਰ ਚੱਲਿਆ ਮੱਖਣ ਸ਼ਾਹ ਲਬਾਣਾ ਸਿੱਖ, ਪਰ ਜਿਹੜੇ ਮਸੰਦ ਨੇ ਨਾ ਉਹਨਾਂ ਨੇ ਆਪੋ ਆਪਣੇ ਬੰਦੇ ਭੇਜ ਕੇ ਦੌੜਾ ਕੇ, ਅਤੇ ਆਪੋ ਆਪਣੇ ਜਿਹੜੇ ਸੋਢੀ ਨਕਲੀ ਗੁਰੂ ਹਨ ਜਿਨ੍ਹਾਂ ਜਿਨ੍ਹਾਂ ਦੇ ਨਾਲ ਇਹਨਾਂ ਦੀ ਸਾਂਢ ਗਾਂਢ ਹੈ ਉਹਨਾਂ ਦੇ ਕੋਲ ਬੰਦੇ ਭੇਜੇ ਖਬਰ ਪਹੁੰਚਾਈ, ਤਿਆਰੀ ਕਰ ਬੈਠੋ ਅਗਵਾਈ, ਆ ਸਾਰੇ ਮਸੰਦ ਆਪੋ ਆਪਣੇ ਜਿਹੜੇ ਸੋਢੀ ਨੇ ਉਹਨਾਂ ਨੂੰ ਕਹਿੰਦੇ ਵੀ ਮੱਖਣ ਸ਼ਾਹ ਲਬਾਣਾ ਡੇਰੇ 'ਚੋਂ ਨਿਕਲ ਗਿਆ ਜੇ, ਤਿਆਰੀ ਕਰੋ ਚੰਗੀ ਤਰ੍ਹਾਂ, ਤਿਆਰ ਬੁਰ ਤਿਆਰ ਹੋ ਕੇ ਬੈਠ ਜਾਵੋ, ਸਭ ਕੇ ਔਰ ਪ੍ਰਦੇਸ਼ ਨਾ ਜਾਗੀ। ਅੱਜ ਉਹ ਮਸੰਦਾਂ ਦਾ ਸੁਨੇਹਾ ਚਲੇ ਗਿਆ, ਕੀ ਧੀਰ ਮੱਲ ਕੀ ਸੂਰਜ ਮੱਲ ਜੀ ਦੀ ਬੰਸ਼, ਕੀ ਪ੍ਰਿਥੀ ਚੰਦ ਦੇ ਜਿਹੜੇ ਅੱਗੇ ਬੰਸ਼ ਦੇ ਆ ਕੇ ਬੈਠੇ ਹਨ ਨਕਲੀ ਗੁਰੂ ਬਣ ਬਣ ਕੇ, ਜਦੋਂ ਸਾਰਿਆਂ ਨੂੰ ਖਬਰ ਗਈ ਵੀ ਮੱਖਣ ਸ਼ਾਹ ਬਹੁਤਾ ਮੋਟਾ ਮਾਲ ਲੈ ਕੇ ਬਹੁਤ ਹੀ ਮਾਇਆ ਬਹੁਤੇ ਪਦਾਰਥ ਲੈ ਕੇ ਡੇਰੇ 'ਚੋਂ ਨਿਕਲਿਆ, ਪਰਸੋਂ ਤਾਂ ਸਾਰਿਆਂ ਵੱਲ ਹੀ ਆਇਆ ਸੀ ਤੁਹਾਡੇ,
ਅੱਜ ਹੁਣ ਪਤਾ ਨਹੀਂ ਕਿੱਧਰ ਆ ਜਾਵੇ, ਪਰ ਤੁਸੀਂ ਤਿਆਰ ਰਹੋ ਅੱਗੇ ਉਹਨੂੰ ਲਿਆਉਣ ਵਾਸਤੇ, ਉਹਦਾ ਸਤਿਕਾਰ ਕਰਨ ਦੇ ਲਈ। ਇਹ ਗੱਲ ਸੁਣਦੇ ਹਾਂ ਸਾਰੇ ਜਿਹੜੇ ਸੋਢੀ ਸਨ, ਉਹ ਪ੍ਰਤੀਕਸ਼ਣਾ ਕਰਨ ਲੱਗ ਪਏ, ਉਡੀਕ ਕਰਨ ਲੱਗ ਪਏ। ਉਹਨਾਂ ਦੇ ਮਨ ਵਿੱਚ ਇਹ ਜਾਗਿਆ ਵੀ ਅੱਜ ਸਾਨੂੰ ਬਹੁਤ ਪੈਸਾ ਚੜਾਵੇਗਾ ਇਹ ਸੇਠ। ਹਰ ਕੋਈ ਇਹੀ ਸੋਚ ਕੇ ਬੈਠਾ ਹੈ ਵੀ ਅਸੀਂ ਬਹੁਤ ਇਹਦਾ ਸਤਿਕਾਰ ਕੀਤਾ ਸੀ ਜਦੋਂ ਪਹਿਲਾਂ ਸਾਡੇ ਕੋਲ ਆਇਆ, ਤੇ ਹੋ ਸਕਦਾ ਵੀ ਉਹ ਸਾਡੇ ਪ੍ਰੇਮ ਦਾ ਖਿੱਚਿਆ ਸਾਡੇ ਕੋਲ ਹੀ ਆਵੇ। ਹੁਣ ਧੀਰਮਾਲ ਨੇ ਵੱਡੀ ਸਾਰੀ ਗੱਦੀ ਜਿਹੜੀ ਆ ਗੁਰਤਾ ਗੱਦੀ ਨਕਲੀ ਬਣਾ ਕੇ ਵੀ ਛੇਤੀ ਕਰਕੇ ਇਹਤੇ ਵਿਛਾਈ ਕਰ ਦਿਓ, ਹੁਕਮ ਕਰਕੇ ਸੇਵਕਾਂ ਨੂੰ ਆਪਣੀ ਗੱਦੀ ਬਣਾ ਲਈ। ਕਹਿੰਦਾ ਵੱਡੇ ਵੱਡੇ ਸਰਾਣੇ ਰੱਖ ਦਿਓ ਲਿਆ ਕੇ, ਢੋਲ ਆ ਕੇ ਬੈਠਾ ਮੈਂ ਦਾਸ ਚਮਰ ਲੈ ਕੇ ਪਾਠੰਡ। ਉਸੇ ਵੇਲੇ ਇਹ ਖਬਰ ਸੁਣਦੇ ਆ ਵੀ ਮੱਖਣ ਸ਼ਾਹ ਹੋ ਸਕਦਾ ਵੀ ਮੈਨੂੰ ਹੀ ਮੱਥਾ ਟੇਕਣ ਆ ਰਿਹਾ, ਵੀ ਮੈਨੂੰ ਹੀ ਸਭ ਕੁਝ ਚੜਾਊਗਾ। ਇਹਦੇ ਜਿਹੜੇ ਚੌਰ ਕਰਨ ਵਾਲੇ ਸੇਵਕ ਸਨ ਉਹ ਵੀ ਇਹਦੇ ਆਲੇ ਦੁਆਲੇ ਹੋ ਕੇ ਦਵਾਦਾ ਚੌਰ ਝੱਲਣ ਲੱਗ ਪਏ। ਸਰਬ ਭਾਂਤ ਜਿਸ ਐਸ ਵਰਜ ਬਾਡੋ, ਜਿਸ ਧੀਰ ਮਲ ਦਾ ਹਰ ਤਰ੍ਹਾਂ ਕਰਕੇ ਐਸ ਵਰਜ ਸਾਜੋ ਸਮਾਨ ਪੂਜਾ ਦੇ ਧਾਨ ਕਰਕੇ ਵਧਿਆ ਹੋਇਆ ਬਹੁਤਾ ਹੀ ਵੱਡਾ ਬਣ ਕੇ ਵਿਖਾਉਂਦਾ ਏ। ਨਿਜ ਨਿਜ ਸਖਤ ਅਪਰ ਸੋਢੀ, ਇਸ ਤਰ੍ਹਾਂ ਜਿੰਨੀ ਜਿੰਨੀ ਕਿ ਸੋਢੀ ਦੇ ਵਿੱਚ ਸ਼ਕਤੀ ਸੀ ਸਾਰਿਆਂ ਨੇ ਆਪੋ ਆਪਣਾ ਜ਼ੋਰ ਲਾ ਦਿੱਤਾ ਵੀ ਅਸੀਂ ਵੱਡੇ ਬਣ ਕੇ ਵਿਖਾਈਏ ਤਾਂ ਕਿ ਮੱਖਣ ਸ਼ਾਹ ਸਾਡੇ ਅੱਗੇ ਝੁਕ ਜਾਏ। ਬਣ ਬਣ ਬੈਠੇ ਸੋ ਜਨਵੀ, ਆ ਨਵੇਂ ਨਵੇਂ ਪਦਾਰਥ ਰੱਖ ਕੇ ਬਣ ਬਣ ਕੇ ਬੈਠੇ ਆ। ਜਿਵੇਂ ਅੱਜ ਕੱਲ ਹੁੰਦਾ ਨਾ ਸ਼ੋਰੂਮ ਚੀਜ਼ਾਂ ਬਹੁਤ ਫਵਾ ਫਵਾ ਕੇ ਰੱਖਦੇ ਆ ਵੀ ਵੇਖਣ ਵਾਲਾ ਜਿਹੜਾ ਹੈ ਇੱਧਰ ਨੂੰ ਆਵੇ ਭੱਜਾ, ਇਵੇਂ ਬਾਬੇ ਬਕਾਲੇ ਸਾਹਿਬ ਦੇ ਵਿੱਚ ਸਾਧ ਸੰਗਤ ਮੱਖਣ ਸ਼ਾਹ ਲਬਾਣਾ ਤਾਂ ਆ ਰਿਹਾ ਸੱਚੇ ਗੁਰੂ ਨੂੰ ਪ੍ਰਗਟ ਕਰਨ, ਦਰਸ਼ਨ ਕਰਨ। ਨਕਲੀਆਂ ਦੇ ਮਨ ਦੇ ਵਿੱਚ ਆਪਣੀ ਲਾਲਚ ਬਸ ਇਹ ਮਨ ਵਿੱਚ ਫੁਰਨੇ ਫੁਰ ਰਹੇ ਆ ਵੀ ਸਾਡੇ ਕੋਈ ਆਊਗਾ, ਵੀ ਬਹੁਤ ਮਾਇਆ ਆਵੇਗੀ। ਗੱਦੀਆਂ ਲਾ ਲਾ ਕੇ ਤਿਆਰ ਹੋ ਕੇ ਚੰਗੀ ਤਰ੍ਹਾਂ ਸਵਾਰ ਬਣਾ ਕੇ ਬੈਠ ਗਏ। ਸਾਰਿਆਂ ਨੇ ਆਪਣੇ ਅੱਗੇ ਸੋਹਣੀਆਂ ਵਿਛਾਈਆਂ ਕਰਾ ਤੀਆਂ ਵੀ ਸੋਹਣੀ ਵਿਛਾਈ ਕਰੋ, ਵੀ ਵੱਡਾ ਵਪਾਰੀ ਬਿਜ਼ਨਸਮੈਨ ਹੈ, ਇਹ ਨਾ ਹੋਵੇ ਵੀ ਆਖੇ ਵੀ ਮੇਰੇ ਬਹਿਣ ਲਈ ਕੋਈ ਚੰਗਾ ਥਾਂ ਨਹੀਂ ਬਣਾਇਆ। ਨਿਜ ਪਾਸੇ ਬਧਾਨ ਧਰਾਵਾ, ਸਾਰਿਆਂ ਨੇ ਵੱਡੇ ਵੱਡੇ ਤਕੀਏ ਸਰਾਣੇ ਆਪਣੇ ਪਿੱਛੇ ਰੱਖ ਲਏ। ਅਗਰ ਮੇਵੜੇ ਹੋਏ ਸਾਵਧਾਨੇ, ਜਿਹੜੇ ਅਰਦਾਸਾਂ ਕਰਨ ਵਾਲੇ ਸਨ ਇਹਨਾਂ ਮਸੰਦਾਂ ਦੇ ਸਮੇਤ ਸੋਢੀਆਂ ਦੇ ਸਿੱਖ ਸੇਵਕ ਉਹ ਸਾਹਮਣੇ ਖਲੋ ਗਏ। ਦਵਾਰ ਦਿਸਾ ਦ੍ਰਿਸ਼ਟੀ ਬਧਾਨੇ, ਜਿਹੜਾ ਦਰਵਾਜ਼ਾ ਹੈ ਇਹਨਾਂ ਦੇ ਘਰ ਦਾ ਉਹ ਦਰਵਾਜ਼ੇ ਵੱਲ ਵੇਖੀ ਜਾਂਦੇ ਆ ਵੀ ਹੁਣ ਆਇਆ ਕਿ ਹੁਣ ਆਇਆ, ਬਸ ਬਾਹਰ ਨੂੰ ਨਿਗਾਹ ਹੈ। ਇੱਕ ਕਦੀ ਤਾਂ ਕਹਿੰਦੇ ਨਾਲ ਦੇ ਨੂੰ ਵੀ ਜਾ ਰੱਖ ਦੇ ਚੌਰ ਇੱਥੇ, ਕੋਈ ਨਹੀਂ ਫੇਰ ਹੋ ਜੂਗਾ, ਵੇਖ ਕੇ ਆ ਵੀ ਆਉਂਦਾ ਕਿਉਂ ਨਹੀਂ ਇੰਨਾ ਚਿਰ ਹੋ ਗਿਆ। ਇਵੇਂ ਬਾਹਰ ਨੂੰ ਝਾਕ ਝਾਕ ਵੇਖਦੇ ਹਨ ਵੀ ਮੱਖਣ ਸ਼ਾਹ ਲਬਾਣਾ ਸਾਡੇ ਡੇਰੇ ਆਇਆ ਕਿ ਨਹੀਂ ਆਇਆ। ਸਭ ਗਾਦੀ ਕੇ ਢੇਗ ਨਰ ਜੇਈ, ਆ ਜਿੰਨੇ ਵੀ ਇਹਨਾਂ ਮਸੰਦਾਂ ਦੀ ਗੱਡੀ ਗੱਦੀ ਦੇ ਲਾਗੇ ਲਾਗੇ ਮਨੁੱਖ ਬੈਠੇ ਹਨ, ਅਰੇ ਪ੍ਰਤੀਖਣ ਬੈਠਤੇ ਤੇ ਬੈਠੇ ਹੋਏ ਉਹ ਵੀ ਪ੍ਰਤੀਕਸ਼ਣਾ ਕਰ ਰਹੇ ਨੇ ਵੀ ਜਦੋਂ ਨੇੜੇ ਜੇ ਆਵੇ ਨਾ ਸ਼ੋਰ ਜਿਹਾ ਸੁਣੇ ਵੀ ਆ ਗਿਆ ਤਾਂ ਅਸੀਂ ਉਦੋਂ ਫਿਰ ਹੱਥ ਜੋੜ ਕੇ ਆਪਣੇ ਗੁਰੂ ਅੱਗੇ ਖਲੋਵਾਂਗੇ ਇਹ ਵਿਖਾਉਣ ਵਾਸਤੇ ਵੀ ਅਸੀਂ ਬਹੁਤ ਹੀ ਇਹਨਾਂ ਦੀ ਮੰਨਤਾ ਕਰਦੇ ਹਾਂ। ਐਵੇਂ ਪਖੰਡ ਰਚ ਲਿਆ ਸਾਰਿਆਂ ਨੇ, ਦੋਹਰਾ ਸਾਗਰ ਪ੍ਰੇਮ ਨਿਮਗਨ ਹਵਾ। ਉਧਰ ਸਾਧ ਸੰਗਤ ਗੁਰੂ ਦਾ ਜੋ ਸੱਚਾ ਸਿੱਖ ਹੈ, ਜਿਵੇਂ ਸਮੁੰਦਰ ਹੁੰਦਾ ਹੈ ਤੇ ਸਮੁੰਦਰ 'ਚ ਬਹੁਤਾ ਡੂੰਘਾ ਪਾਣੀ ਹੁੰਦਾ ਹੈ ਨਾ, ਇਵੇਂ ਇਹ ਵੀ ਸਾਗਰ ਵਿੱਚ ਹੀ ਡੁੱਬ ਰਿਹਾ, ਪਰ ਇਹ ਕਿਹੜੇ ਸਾਗਰ 'ਚ, ਪ੍ਰੇਮ ਦੇ ਸਾਗਰ 'ਚ। ਗੁਰੂ ਸਾਹਿਬ ਦਾ ਜੋ ਪ੍ਰੇਮ ਹੈ ਇਹ ਮਾਨੋ ਸਮੁੰਦਰ ਹੈ, ਅਤੇ ਇਸ ਸਮੁੰਦਰ ਦੇ ਵਿੱਚ ਨਿਮਗਨ ਹੋਏ, ਬਿਲਕੁਲ ਮਗਨ ਹੋ ਕੇ ਮਸਤ ਹੋ ਕਰਕੇ। ਮੱਖਣ ਹਿਰਦੇ ਆਨੰਦ, ਭਾਈ ਮੱਖਣ ਸ਼ਾਹ ਲਬਾਣੇ ਦੇ ਹਿਰਦੇ 'ਚ ਬਹੁਤਾ ਆਨੰਦ ਉਪਜਿਆ ਪੈਦਾ ਹੋਇਆ। ਤੁਰਿਆ ਤੇ ਆ ਰਿਹਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਦਰ ਵੱਲ, ਪਰ ਕਿਸੇ ਨੂੰ ਭੇਦ ਨਹੀਂ ਦਿੰਦਾ, ਕਿਸੇ ਨੂੰ ਖਬਰ ਨਹੀਂ ਦਿੰਦਾ ਵੀ ਮੈਂ ਕਿੱਥੇ ਚੱਲਿਆ ਹਾਂ। ਇਹਦੇ ਨਾਲ ਬਹੁਤ ਸਾਰੇ ਇਹਦੇ ਅੰਗ ਰੱਖਿਅਕ, ਨੌਕਰ ਚਾਕਰ, ਨਗਰ ਦੇ ਲੋਕ, ਮਸੰਦ, ਸਿੱਖ ਸੇਵਕ ਆ ਰਹੇ ਨੇ।
ਜਬ ਗੁਰ ਘਰ ਕੇ ਸਨਮੁਖ ਆਵਾ। ਜਦੋਂ ਚੱਲਦਿਆਂ ਹੋਇਆ ਆਪਣੇ ਡੇਰੇ ਤੋਂ ਮੱਖਣ ਛਲ ਬਾਣਾ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਦੇ ਸਾਹਮਣੇ ਆ ਗਿਆ। ਦਾਸ ਹੁਤੋ ਮਾਤਾ ਪ੍ਰਤ ਗਾਵਾ। ਉਸ ਵੇਲੇ ਜਿਹੜਾ ਇੱਕ ਸੇਵਕ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹਨੇ ਮੱਖਣ ਛਾਲ ਬਾਣੇ ਨੂੰ ਆਉਂਦਿਆਂ ਵੇਖ ਕੇ ਸ੍ਰੀ ਮਾਤਾ ਨਾਨਕੀ ਜੀ ਨੂੰ ਇੱਕ ਬਚਨ ਕਿਹਾ। ਸਿੱਖ ਇਹ ਪੂਰਨ ਸਰਦਾਵਾਨ। ਇਹ ਮਾਤਾ ਜੀ, ਇਹ ਜਿਹੜਾ ਸਿੱਖ ਆ ਰਿਹਾ ਨਾ ਸੁਦਾਗਰ ਕੱਲ ਵਾਲਾ, ਜਿਹੜਾ ਕੱਲ ਹੋ ਕੇ ਗਿਆ ਸੀ, ਇਹ ਬੜਾ ਹੀ ਸ਼ਰਧਾਵਾਨ ਹੈ। ਆਇਓ ਚੱਲ ਕੇ ਦੂਰ ਮਹਾਂ। ਬੜੀ ਦੂਰ ਤੋਂ ਚੱਲ ਕਰਕੇ ਮਹਾਰਾਜ ਦੇ ਦਰਸ਼ਨ ਕਰਨ ਆਇਆ, ਸੈਂਕੜੇ ਕੋਹਾਂ ਦਾ ਪੈਂਡਾ ਤੈਅ ਕਰਕੇ। ਸਿੰਧਕ ਆਪ ਕੇ ਸੁਤਕ ਪਰ ਹੋਵਾ। ਤੇ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਨਾਨਕੀ ਜੀ ਨੂੰ ਦੱਸਦਾ ਵੀ ਮਾਤਾ ਜੀ, ਤੁਹਾਡੇ ਪੁੱਤਰ ਤੇ ਇਹਦਾ ਬਹੁਤਾ ਹੀ ਸਿਦਕ ਹੈ, ਇਹਨੇ ਬਹੁਤਾ ਹੀ ਗੁਰੂ ਤੇਗ ਬਹਾਦਰ ਸਾਹਿਬ ਤੇ ਭਰੋਸਾ ਰੱਖਿਆ ਹੈ। ਹੋਰ ਵਿਆਏ ਪਤਾ ਕੁਛ ਜੋ ਆ, ਕਿਉਂਕਿ ਪਹਿਲਾਂ ਕੱਲ ਆਇਆ ਸੀ ਤੇ ਕੋਈ ਪਤਿਆਵਾ ਲੈਣਾ ਸੀ, ਇਹਦੇ ਕੋਈ ਦਿਲ ਦੀ ਗੁਪਤ ਗੱਲ ਸੀ, ਉਹ ਇਹਨੇ ਪਤਿਆਵਾ ਲਿਆ ਤੇ ਉਹ ਸਤਿਗੁਰਾਂ ਨੇ ਗੱਲ ਦੱਸ ਦਿੱਤੀ। ਅਬ ਬਿਨ ਤਾਵਨ ਚਾਹਤ ਗੁਰ ਕੋ। ਤੇ ਹੁਣ ਮੱਖਣ ਛਾਲ ਬਾਣਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿੱਖ ਸੰਗਤਾਂ ਚ ਪ੍ਰਗਟ ਕਰਨਾ ਚਾਹੁੰਦਾ ਹੈ। ਸੰਸੇ ਦੂਰ ਕੀਆ ਇਨ ਹੋਰ ਕੋ। ਕਿਉਂਕਿ ਇਹਦੇ ਮਨ ਵਿੱਚ ਜਿਹੜਾ ਸੰਸਾ ਪੈ ਗਿਆ ਸੀ ਵੀ ਇਹ ਬਾਈਆਂ ਵਿੱਚੋਂ ਹੁਣ ਸੱਚਾ ਕਿਹੜਾ ਹੈ, ਜਿਹੜਾ ਸੱਚਾ ਹੈ ਉਹ ਬੋਲ ਕਰਕੇ ਦੱਸੇ ਵੀ ਅਸੀਂ ਬੇੜਾ ਤੇਰਾ ਬੰਨੇ ਲਾਇਆ। ਤੇ ਸਿੱਖ ਮਾਤਾ ਨਾਨਕੀ ਜੀ ਨੂੰ ਦਾਸ ਦੱਸਦਾ ਵੀ ਮਾਤਾ ਜੀ, ਫਿਰ ਸਤਿਗੁਰਾਂ ਸਾਰੀ ਗੱਲ ਬੋਲ ਕੇ ਦੱਸੀ, ਸਾਰਾ ਹੀ ਉਹ ਬਚਨ ਇਹਨੂੰ ਸਿੱਖ ਨੂੰ ਪ੍ਰਗਟ ਕੀਤਾ, ਜਿਸ ਕਰਕੇ ਮੱਖਣ ਛਾਲ ਬਾਣੀ ਦਾ ਸੰਸਾ ਚੁੱਕਿਆ ਗਿਆ ਤੇ ਬਹੁਤਾ ਸਿਦਕ ਵਧਿਆ। ਹੁਣ ਅੱਜ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਗਟ ਕਰਨਾ ਚਾਹੁੰਦਾ ਏ। ਪਰ ਇਹਦੇ ਵਿੱਚ ਇੱਕ ਗੱਲ ਹੈ ਵੀ ਜਦੋਂ ਪਰਸੋਂ ਆਪਾਂ ਤੁਸੀਂ ਵੀ ਮਾਤਾ ਜੀ ਆਏ ਸੀ ਤੇ ਸਿੱਖ ਕਹਿੰਦਾ ਮੈਂ ਵੀ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਹੀ ਬੈਠਾ ਸਾਂ। ਸਿੱਖ ਕੀ ਗੱਲ ਕਰੀ ਪ੍ਰਕਾਸ਼। ਇਹ ਮੱਖਣ ਛਾਲ ਬਾਣੀ ਦੀ ਇੱਥੇ ਬਾਬਾ ਬਕਾਲਾ ਸਾਹਿਬ ਵਿੱਚ ਆਉਣ ਦੀ ਜਿਹੜੀ ਹਾਲਤ ਹੈ ਵੀ ਜਿਵੇਂ ਬਾਕੀ ਸੋਢੀਆਂ ਦੇ ਕੋਲ ਗਿਆ, ਇਹ ਮਹਾਰਾਜ ਸਾਹਿਬ ਕੋਲ ਤੁਸੀਂ ਵੀ ਕਿਹਾ, ਅਸੀਂ ਵੀ ਆਖਿਆ ਵੀ ਇਹ ਸਤਿਗੁਰੂ ਇੱਕ ਸੁਦਾਗਰ ਸਿੱਖ ਆਇਆ ਹੈ, ਉਹ ਸਿੱਖ ਨੂੰ ਤੁਸੀਂ ਕਹੋ ਤਾਂ ਅਸੀਂ ਦੱਸ ਦਈਏ ਵੀ ਇੱਧਰ ਵੀ ਆਵੇ, ਇੱਥੇ ਵੀ ਮੱਥਾ ਟੇਕੇ। ਤੇ ਸੇਵਕ ਕਹਿੰਦਾ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕਿਹਾ ਸੀ ਮੇਰੀ ਇਹ ਗੱਲ ਸੁਣ ਕਰਕੇ। ਇਹ ਭਾਈ ਜਿਹੜਾ ਮਹਾਨ ਪ੍ਰਗਟ ਪ੍ਰਤਾਖੀ ਸਾਨੂੰ ਇੱਥੇ ਵਰਤਾਵੇਗਾ, ਪ੍ਰਗਟ ਕਰੇਗਾ ਨਾ ਕਿਸੇ ਦੇ ਵਿੱਚ ਵੀ ਸਿੱਖ ਸੰਗਤ ਅੰਦਰ, ਉਹਦਾ ਪਰਮੇਸ਼ਰ ਦੀ ਦਰਗਾਹ ਵਿੱਚ ਮੂੰਹ ਕਾਲਾ ਹੋਵੇਗਾ, ਉਹਦਾ ਮੁੱਖ ਕਾਲਾ ਕਰਾਂਗੇ ਜਿਹੜਾ ਸਾਨੂੰ ਭੋਰੇ ਚੋਂ ਬਾਹਰ ਪ੍ਰਗਟ ਕਰਨਾ ਚਾਹੇਗਾ। ਉੱਚਾ ਸਰਾਪ ਇਸ ਭਾਂਤ ਉਚਾਰੋ। ਉੱਗਰ ਸਰਾਪ, ਬੜਾ ਹੀ ਮਹਾਰਾਜ ਸਾਹਿਬ ਨੇ ਉੱਗਰ ਕਠਿਨ ਸਰਾਪ ਇਸ ਭਾਂਤ ਦਾ ਮਾਤਾ ਜੀ ਪਰਸੋਂ ਕਿਹਾ ਸੀ ਸਾਡੇ ਤਾਈ। ਇਸ ਬਚ ਗਈ ਸੁਧ ਸਿੱਖ ਕੋ ਨਾਹੀ। ਪਰ ਇਹ ਜਿਹੜਾ ਸਿੱਖ ਮੱਖਣ ਛਾਲ ਬਾਣਾ ਮਹਾਰਾਜ ਨੂੰ ਪ੍ਰਗਟ ਕਰਨ ਵਾਸਤੇ ਆ ਰਿਹਾ ਨਾ ਮਾਤਾ ਜੀ, ਇਸ ਸਿੱਖ ਨੂੰ ਇਸ ਗੱਲ ਦੀ, ਇਹ ਮਹਾਰਾਜ ਦੇ ਬਚਨ ਦੀ ਖਬਰ ਨਹੀਂ ਹੈ ਵੀ ਗੁਰੂ ਸਾਹਿਬ ਨੇ ਸਰਾਫ ਦਿੱਤਾ ਹੋਇਆ ਏ ਵੀ ਜਿਹੜਾ ਸਾਨੂੰ ਪ੍ਰਗਟ ਕਰੇਗਾ ਉਹਦਾ ਦਰਗਾਹ ਵਿੱਚ ਮੂੰਹ ਕਾਲਾ ਹੋਵੇਗਾ। ਜਾਤੇ ਕਹੋ ਜਾਏ ਮੈਂ ਪਾਹੀ। ਤੇ ਜਾਂ ਕਰਕੇ ਸਿੱਖ ਕਹਿੰਦਾ ਹੈ ਮਾਤਾ ਨਾਨਕੀ ਜੀ, ਮੇਰਾ ਜੀ ਕਰਦਾ, ਮੇਰਾ ਦਿਲ ਚਾਹੁੰਦਾ ਏ ਵੀ ਆਹ ਜਿਹੜਾ ਸਿੱਖ ਆ ਰਿਹਾ ਮੱਖਣ ਸ਼ਾਹ, ਇਹਨੂੰ ਜਾ ਕਰਕੇ ਮੈਂ ਸਾਰੀ ਗੱਲ ਪਹਿਲਾਂ ਹੀ ਦੱਸ ਦੇਵਾਂ ਵੀ ਇਵੇਂ ਨਾਵੇਂ ਪਾਤਸ਼ਾਹ ਨੇ ਸਰਾਫ ਦਿੱਤਾ ਹੈ ਜਿਹੜਾ ਸਾਨੂੰ ਭੋਰੇ ਚੋਂ ਪ੍ਰਗਟ ਕਰੂ, ਉਹਦਾ ਦਰਗਾਹ ਚ ਮੂੰਹ ਕਾਲਾ ਹੋਵੇਗਾ। ਕਿਉਂਕਿ ਦਾਸ ਕਹਿੰਦਾ ਮਾਤਾ ਜੀ, ਜੇ ਕੋਈ ਕੰਮ ਵਿਗੜਦਾ ਹੋਵੇ ਦਿਖੇ ਨਾ, ਤੇ ਜੇ ਉਹਦੀ ਪਹਿਲਾਂ ਹੀ ਖਬਰ ਪੈ ਜਾਵੇ ਵੀ ਇਹ ਕੰਮ ਵਿਗੜ ਚੱਲਿਆ, ਹੁਣ ਜਿਹੜੇ ਸਿਆਣੇ ਹੁੰਦੇ ਨੇ ਫਿਰ ਉਹ ਕੰਮ ਵਿਗੜੇ ਨਾ ਸੁਧਰ ਜਾਵੇ ਦਾ ਯਤਨ ਕਰ ਲੈਂਦੇ ਨੇ, ਹੀਲਾ ਵਸੀਲਾ ਕਰ ਲੈਂਦੇ ਹਨ। ਤੇ ਮੇਰੇ ਮਨ ਵਿੱਚ ਇਹ ਚਿੰਤਾ ਹੈ ਵੀ ਇਹ ਮੱਖਣ ਸ਼ਾਹ ਤਾਂ ਆਪਣੇ ਆਪ ਵਿੱਚ ਭਲਾ ਕਰਨ ਵਾਸਤੇ ਦੌੜਿਆ ਆ ਰਿਹਾ ਗੁਰਾਂ ਦੇ ਪਾਸ। ਸ੍ਰੀ ਮਾਤਾ ਨਾਨਕੀ ਜੀ, ਐਸਾ ਨਾ ਹੋਏ ਵੀ ਇਹ ਆਇਆ ਤਾਂ ਵਿਚਾਰਾ ਭਲੇ ਵਾਸਤੇ, ਇਹਦਾ ਉਲਟਾ ਬੁਰਾ ਹੀ ਹੋ ਜਾਵੇ। ਮਹਾਰਾਜ ਸਾਹਿਬ ਜੀ ਦੇ ਬਚਨਾਂ ਅਨੁਸਾਰ ਇਸ ਪਾਰ ਕਰੋ ਇਹ ਉਪਕਾਰ, ਤੇ ਜੇ ਤੁਹਾਡੀ ਆਗਿਆ ਹੋਵੇ ਤਾਂ ਇਹ ਮੈਂ ਮੱਖਣ ਸ਼ਾਹ ਦੇ ਇਹ ਉਪਕਾਰ ਕਰਦੇ ਹਾਂ, ਸਿੱਖ ਨੂੰ ਇਹ ਗੱਲ ਦੱਸਦੇ ਹਾਂ
ਤਾਂ ਮਾਤਾ ਜੀ ਨੇ ਕਿਹਾ ਬਿਲਕੁਲ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕਿਹਾ ਭਾਵੇਂ ਅਸੀਂ ਚਾਹੁੰਦੇ ਹਾਂ ਮਾਤਾ ਜੀ ਕਹਿੰਦੇ ਵੀ ਮੇਰਾ ਪੁੱਤਰ ਪ੍ਰਗਟ ਹੋਵੇ ਪਰ ਫਿਰ ਵੀ ਇਸ ਸਿੱਖ ਨੂੰ ਇਹ ਬਚਨ ਦੱਸਣਾ ਚਾਹੀਦਾ ਤੇ ਇਹ ਸੁਣ ਕਰਕੇ ਸਿੱਖ ਉਸੇ ਵੇਲੇ ਮਾਤਾ ਨਾਨਕੀ ਜੀ ਦੇ ਕੋਲ ਖਲੋਤਾ ਹੋਇਆ ਮਹਾਰਾਜ ਸਾਹਿਬ ਦਾ ਦਾਸ ਇਹ ਬਚਨ ਕਰ ਰਿਹਾ ਵੀ ਮਾਤਾ ਜੀ ਇਹ ਉਪਕਾਰ ਮੈਂ ਇੱਥੇ ਕਰਨਾ ਚਾਹੁੰਦਾ ਹੈ ਕਿਉਂਕਿ ਇਹ ਮੱਖਣ ਸ਼ਾਹ ਸੌਦਾਗਰ ਸਿੱਖ ਮੇਰੀ ਗੱਲ ਸੁਣ ਲਵੇਗਾ ਫਿਰ ਆਪ ਵਿਚਾਰ ਲਵੇਗਾ ਵੀ ਹੁਣ ਗੁਰਾਂ ਨੂੰ ਪ੍ਰਗਟ ਕਰਨਾ ਹੈ ਜਾਂ ਨਹੀਂ ਕਰਨਾ ਫਿਰ ਉਹਦੀ ਆਪਣੀ ਮਰਜ਼ੀ ਇਹ ਗੱਲ ਮਨ ਵਿੱਚ ਪੱਕੀ ਕਰਕੇ ਉਹ ਜਿਹੜਾ ਦਾਸ ਸੀ ਜਿੱਧਰੋਂ ਮੱਖਣ ਸ਼ਾਹ ਲਬਾਣਾ ਆ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਉਹ ਘਰ ਚੋਂ ਬਾਹਰ ਸਿੱਧਾ ਉਹਦੇ ਵੱਲ ਨੂੰ ਚਲਾ ਗਿਆ ਬਾਹੋਂ ਫੜ ਕੇ ਭਾਈ ਮੱਖਣ ਸ਼ਾਹ ਲਬਾਣੇ ਨੂੰ ਇੱਕ ਪਾਸੇ ਇਕਾਂਤ ਵਿੱਚ ਲੈ ਗਿਆ ਤੇ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਬਚਨ ਵੀ ਜੋ ਸਾਨੂੰ ਪ੍ਰਗਟ ਕਰੇਗਾ ਉਹ ਦਰਗਾਹ 'ਚ ਉਹਦਾ ਮੂੰਹ ਕਾਲਾ ਹੋਊਗਾ ਇਹ ਸਾਰੀ ਗੱਲ ਮਹਾਰਾਜ ਦੇ ਸੇਵਕ ਨੇ ਮੱਖਣ ਸ਼ਾਹ ਲਬਾਣੇ ਨੂੰ ਜਾ ਕੇ ਪ੍ਰਗਟ ਕਰਕੇ ਦੱਸ ਦਿੱਤੀ ਜੇ ਤੂੰ ਦਰਸ ਕਰਨ ਹੀ ਜਾਏ ਨਾ ਕਹਿਣ ਲੱਗਾ ਵੀ ਇਹ ਵੇਖ ਲਾ ਵੀ ਜੇ ਤਾਂ ਕੇਵਲ ਤੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਹੀ ਕਰਨ ਵਾਸਤੇ ਆਇਆ ਵੀ ਬਸ ਮੱਥਾ ਹੀ ਟੇਕ ਕੇ ਤੇ ਵਾਪਸ ਮੁੜ ਜਾਣਾ ਹੈ ਤੇ ਫਿਰ ਮੇਰੀ ਗੱਲ ਇਹ ਗੁਰਸਿੱਖ ਸੌਦਾਗਰ ਸਿੱਖਾ ਇਹ ਮੰਨ ਲੈ ਵੀ ਮਹਾਰਾਜ ਨੂੰ ਮੱਥਾ ਟੇਕ ਤੇ ਨਮਸਕਾਰ ਕਰਕੇ ਚੁੱਪ ਚੁਪੀਤੇ ਹੀ ਵਾਪਸ ਚਲਿਆ ਜਾ ਜੇ ਚਾਹਤ ਹੈ ਗੁਰ ਬਿਦ ਤਾਵੋ ਪਰ ਜੇ ਤੂੰ ਚਾਹੁੰਦਾ ਹੈ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰਨਾ ਹੈ ਸਾਰੀ ਸੰਗਤ ਦੇ ਵਿੱਚ ਸਾਰੀ ਸੰਗਤ ਇਤੇ ਬਲਾਵੋ ਤੇ ਜੇ ਤੂੰ ਚਾਹੁੰਦਾ ਹੈ ਵੀ ਸਭ ਸਿੱਖ ਸੰਗਤ ਜਿਹੜੀ ਹੈ ਉਹਨਾਂ ਨੂੰ ਮੈਂ ਇੱਥੇ ਗੁਰੂ ਮਹਾਰਾਜ ਦੇ ਦਰ ਤੇ ਬੁਲਾਵਾਂਗਾ ਸਾਰਿਆਂ ਨੂੰ ਦੱਸਾਂਗਾ ਵੀ ਸੱਚੇ ਗੁਰੂ ਇਹੀ ਹਨ ਜਸ ਪਾਵਨ ਪਾਵਨ ਕੀ ਕਾਂਖਾ ਤੇ ਜੇ ਤੇਰੇ ਮਨ ਦੇ ਵਿੱਚ ਆਪਣਾ ਜਸ ਪਵਿੱਤਰ ਪਾਉਣ ਦੀ ਕਾਂਖਾ ਹੈ ਨਾ ਵੀ ਮੇਰਾ ਵੀ ਜਸ ਹੋਵੇ ਸੰਗਤ ਮੇਰੀ ਵੀ ਵਡਿਆਈ ਕਰੇ ਗੁਰਬਿਦਤਾਵੇ ਸਭ ਮੈਂ ਪਾਖਾ ਤੇ ਜੇ ਤੂੰ ਚਾਹੁੰਦਾ ਹੈ ਵੀ ਮੈਂ ਕਹਿ ਕੇ ਆਪਣੇ ਮੁਖੋਂ ਸੰਗਤ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕਰ ਦਿਆਂ ਤੇਰੇ ਵਾਸਤੇ ਜਾਣਨਾ ਜ਼ਰੂਰੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਇਹ ਬਚਨ ਹੋਏ ਨੇ ਵੀ ਜਿਹੜਾ ਵੀ ਸਿੱਖ ਸਾਨੂੰ ਪ੍ਰਗਟ ਕਰੇਗਾ ਉਹਦਾ ਦਰਗਾਹ ਵਿੱਚ ਮੂੰਹ ਕਾਲਾ ਹੋਵੇਗਾ ਜਿਹੜਾ ਸਾਨੂੰ ਭੋਰੇ ਚੋਂ ਪ੍ਰਗਟ ਕਰੇਗਾ ਹਾਂ ਕਹਿੰਦੇ ਵੀ ਤੂੰ ਕੱਲ ਆਇਆ ਸੀ ਮਹਾਰਾਜ ਨੂੰ ਮਿਲਣਾ ਪਰ ਇਹ ਪਰਸੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਮੁਖੋਂ ਕਹਿ ਦਿੱਤਾ ਸੀ ਬਚਨ ਆਪ ਤੋਂ ਪ੍ਰਗਟ ਕਰਨ ਹੁਣ ਵੇਖ ਲਾ ਸਾਰੀ ਗੱਲ ਤੈਨੂੰ ਦੱਸਦੀ ਆ ਫੇਰ ਇਹ ਨਾ ਹੋਵੇ ਵੀ ਪਤਾ ਨੀ ਸੀ ਏਦਾਂ ਮਨ ਚ ਰਹਿ ਜਾਂਦੀ ਹੈ ਹੁਣ ਜੇ ਤੂੰ ਮਹਾਰਾਜ ਨੂੰ ਪ੍ਰਗਟ ਕਰਨ ਦੀ ਅਭਿਲਾਖਾ ਰੱਖਦਾ ਹੈ ਇਸ ਵਾਚਕ ਕਰ ਲਿਓ ਉਪਾਏ ਪਹਿਲਾਂ ਇਹ ਯਤਨ ਕਰ ਲਾ ਵੀ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕਿਹਾ ਹੈ ਇਹਦੇ ਨਾਲ ਫਿਰ ਕਿਵੇਂ ਗੱਲ ਬਣਨੀ ਹੈ ਕਿਵੇਂ ਸਤਿਗੁਰੂ ਮਹਾਰਾਜ ਦੇ ਬਚਨ ਤੋਂ ਸਰਾਪ ਤੋਂ ਬਚਣਾ ਹੈ ਤੇ ਜਾਂ ਫਿਰ ਪਹਿਲਾਂ ਹੀ ਬੇਨਤੀ ਕਰਕੇ ਮਹਾਰਾਜ ਕੋ ਆਪਣੇ ਆਪ ਨੂੰ ਬਖਸ਼ਾ ਲਵੀ ਵੀ ਮਹਾਰਾਜ ਤੁਸੀਂ ਇਹ ਜੋ ਸਰਾਪ ਹੈ ਵਾਪਸ ਲੈ ਲਵੋ ਜਦੋਂ ਇਹ ਮਹਾਰਾਜ ਦੇ ਸੇਵਕ ਨੇ ਮੱਖਣ ਸ਼ਾਹ ਲਬਾਣੇ ਨੂੰ ਪਹਿਲਾਂ ਹੀ ਗੱਲ ਦੱਸਤੀ ਵੀ ਜੇ ਤਾਂ ਮੱਥਾ ਟੇਕਣ ਹੀ ਆਇਆ ਆ ਫਿਰ ਤਾਂ ਠੀਕ ਆ ਟੇਕ ਚੁੱਪ ਚੁਪੀਤਾ ਚਲਿਆ ਜਾ ਜੇ ਮਹਾਰਾਜ ਨੂੰ ਪ੍ਰਗਟ ਕਰਨਾ ਤੇ ਗੁਰਾਂ ਦਾ ਬਚਨ ਆ ਵੀ ਦਰਗਾਹੇ ਮੁਕਾਲਾ ਹੋ ਸਾਨੂੰ ਪ੍ਰਗਟ ਕਰਨ ਵਾਲੇ ਦਾ ਹੁਣ ਤੂੰ ਵੇਖ ਕੀ ਕਰਨਾ ਹੈ ਤਾਂ ਸੁਣ ਕੇ ਭਾਈ ਮੱਖਣ ਸ਼ਾਹ ਜੀ ਨੇ ਵਿਚਾਰ ਕੀਤੀ ਹੋਏ ਸਫਲ ਜੋ ਗੁਰੂ ਉਚਾਰਾ ਕਹਿੰਦੇ ਵੀ ਜੋ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕਹਿ ਦਿੱਤਾ ਇਹ ਤਾਂ ਕੋਈ ਸ਼ੱਕ ਨੀ ਵੀ ਉਹ ਬਚਨ ਜ਼ਰੂਰ ਸਫਲਾ ਹੋਵੇਗਾ ਪੂਰਾ ਹੋਵੇਗਾ ਪ੍ਰਗਟ ਕਰਿਓ ਚਾਹਤ ਮੈਂ ਇਨਕੋ ਪਰ ਮੈਂ ਵੀ ਤਾਂ ਇਹਨਾਂ ਨੂੰ ਸਿੱਖ ਸੰਗਤਾਂ ਦੇ ਵਿੱਚ ਪ੍ਰਗਟ ਪ੍ਰਤੱਖ ਕਰਿਆ ਚਾਹੁੰਦਾ ਹਾਂ ਜਿਸ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਜਿਹੜੀ ਕਿਹੜੀ ਵੀ ਸੰਗਤ ਆਵੇਗੀ ਉਹਨਾਂ ਦਾ ਭਲਾ ਹੀ ਹੋਵੇਗਾ
ਪਤ ਕਲਿਆਣਾ, ਕਿਉਂਕਿ ਮਹਾਰਾਜ ਦੇ ਪ੍ਰਗਟ ਹੋਣ ਦੇ ਨਾਲ ਬਹੁਤ ਸਿੱਖਾਂ ਦੀ ਕਲਿਆਣ ਹੋਏਗੀ, ਬਹੁਤ ਹੀ ਸੰਗਤ ਦੀ ਕਲਿਆਣ ਹੋਏਗੀ। ਇੱਕ ਅਨਿਸ਼ਟ ਮੁਝਕੋ ਇਮ ਜਾਣਾ, ਤੇ ਇਸ ਤਰ੍ਹਾਂ ਜਾਣਿਆ ਜਾਂਦਾ ਵੀ ਦੁੱਖ ਇਕੱਲਾ ਫਿਰ ਮੈਨੂੰ ਇੱਕੇ ਨੂੰ ਹੋਵੇਗਾ ਨਾ, ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਇਹ ਬਚਨ ਹੈ ਤਾਂ ਉਹ ਬਚਨ ਕਰਕੇ ਮੱਖਣ ਛਲ ਬਾਣਾ ਕਹਿੰਦਾ, ਦੁਖੀ ਤਾਂ ਮੈਂ ਇਕੱਲਾ ਹੀ ਹੋਊਂਗਾ ਨਾ, ਬਾਕੀ ਤਾਂ ਸਮੂਹ ਸੰਗਤ ਨੂੰ ਸੁੱਖ ਹੀ ਮਿਲੇਗਾ ਨਾ, ਬਾਕੀ ਸੰਗਤਾਂ ਦਾ ਤੇ ਭਲਾ ਹੀ ਹੋ ਜਾਵੇਗਾ, ਜੇ ਮੈਂ ਦੁੱਖ ਝੱਲ ਵੀ ਲਵਾਂਗਾ ਤਾਂ ਫਿਰ ਕੀ ਹੈ। ਜਾਤੇ ਮੈਂ ਹੋ ਉਪਕਾਰੀ, ਇਸ ਕਰਕੇ ਮੈਨੂੰ ਉਪਕਾਰੀ ਹੋਣਾ ਚਾਹੀਦਾ, ਇਹ ਸੁਖੀ ਹੈ ਸਾਧ ਸੰਗਤ, ਆਪ ਦੁੱਖ ਵੀ ਝੱਲ ਕੇ ਤੇ ਦੂਜਿਆਂ ਨੂੰ ਸੁਖੀ ਕਰਨ ਦੀ ਇੱਛਾ। ਦਸਵੇਂ ਪਾਤਸ਼ਾਹ ਦਾ ਬਿਲਕੁਲ ਇਸ ਦੇ ਨਾਲ ਮਿਲਦਾ ਬਚਨ ਹੈ, ਸਰਬਲੋਚ ਆਇਆ ਤਾਕਾ ਸਫਲ ਹੈ, ਪਰਉਪਕਾਰੀ ਹੋਏ ਦੁੱਖ ਸਹਿ ਸਿਰ ਆਪਣਾ ਸੁਖਦਾਈ, ਸਭ ਕੋਈ ਵੀ ਉਹਨਾਂ ਜੀਵਾਂ ਦਾ ਦੁਨੀਆਂ ਜਾਉਣਾ ਸਫਲਾ ਲੇਖੇ ਜਾ, ਜਿਹੜੇ ਪਰਉਪਕਾਰ ਕਰਦੇ ਨੇ, ਭਾਵੇਂ ਦੂਜੇ ਦਾ ਭਲਾ ਕਰਨ ਦੇ ਲਈ ਆਪਣੀ ਜਿੰਦ 'ਤੇ ਦੁੱਖ ਵੀ ਝੱਲ ਲੈਂਦੇ ਨੇ, ਪਰ ਇਹ ਚਾਹੁੰਦੇ ਨੇ ਵੀ ਬਾਕੀ ਸਾਰੇ ਸੁਖੀ ਹੋ ਜਾਣ, ਜੇ ਮੈਂ ਇਕੱਲਾ ਦੁਖੀ ਹੋਵਾਂਗਾ ਤਾਂ ਫਿਰ ਕੀ ਹੈ। ਜਦੋਂ ਇਹ ਗੱਲ ਪਤਾ ਲੱਗੀ ਵੀ ਸਾਨੂੰ ਪ੍ਰਗਟ ਕਰਨ ਵਾਲੇ ਦਾ ਮੂੰਹ ਦਰਗਾਹੇ ਕਾਲਾ ਹੋਵੇ, ਗੁਰਾਂ ਦਾ ਵਚਨ ਹੈ, ਤਾਂ ਵੀ ਮੱਖਣ ਸ਼ਾਹ ਨੇ ਵਿਚਾਰਿਆ ਵੀ ਜੇ ਇੱਕ ਮੇਰੇ ਦੁੱਖ ਝੱਲਣ ਦੇ ਨਾਲ ਬਾਕੀ ਸੰਗਤ ਨੂੰ ਸੁੱਖ ਹੋਵੇਗਾ ਤੇ ਫਿਰ ਵੀ ਸੌਦਾ ਘਾਟੇ ਦਾ ਨਹੀਂ, ਮੈਂ ਪਰ ਉਪਕਾਰ ਜ਼ਰੂਰ ਕਰਾਂਗਾ। ਸਫਲ ਪੈ ਕਰੋ ਜੋ ਗੁਰੂ ਉਚਾਰੇ, ਤੇ ਫਿਰ ਜੋ ਗੁਰੂ ਸਾਹਿਬ ਨੇ ਬਚਨ ਕਿਹਾ ਉਹ ਵੀ ਮੈਂ ਸਫਲ ਕਰਾਂਗਾ, ਗੁਰਾਂ ਦੇ ਬਚਨ ਨੂੰ ਵੀ ਝੂਠਾ ਨਹੀਂ ਪੈਣ ਦੇਣਾ, ਜੋ ਉਹਨਾਂ ਕਿਹਾ ਮੂੰਹ ਕਾਲਾ ਹੋਏਗਾ ਤੇ ਉਹ ਵੀ ਮੈਂ ਕਰਾਵਾਂਗਾ ਆਪਣਾ। ਪੂਰਬ ਗਇਓ ਨਾਨਕੀ ਤੀਰ, ਇਸ ਤਰ੍ਹਾਂ ਸੋਚ ਕੇ ਭਾਈ ਮੱਖਣ ਸ਼ਾਹ ਜੀ ਸਭ ਤੋਂ ਪਹਿਲਾਂ ਤਾਂ ਜਿੱਥੇ ਮਾਤਾ ਨਾਨਕੀ ਜੀ ਇਸੇ ਅਸਥਾਨ 'ਤੇ, ਉਦੋਂ ਛੋਟਾ ਜਿਹਾ ਘਰ ਸੀ ਭੋਰਾ ਸਾਹਿਬ ਦੇ ਅਗਲੇ ਪਾਸੇ ਹੀ ਵਿਹੜਾ ਸੀ ਥੋੜ੍ਹਾ ਜਿਹਾ, ਅਤੇ ਇੱਕ ਅੱਧੇ ਦੋ ਕੋਠੇ ਹੋਰ ਬਣੇ ਹੋਏ ਸਨ। ਇੱਥੇ ਮਾਤਾ ਜੀ ਦੇ ਕੋਲ ਮੱਖਣ ਛਲ ਬਾਣਾ ਪਹਿਲਾਂ ਪਹੁੰਚਿਆ, ਬਰਸ ਸੰਗ ਤੇ ਸਗਰੀ ਭੀੜ, ਤੇ ਆਪਣੇ ਨਾਲ ਜਿਹੜੀ ਭੀੜ ਆ ਰਹੀ ਸੀ ਨਾ, ਇਹਦੇ ਸੇਵਕ ਸੰਗਤ ਮਸੰਦ ਨਗਰ ਦੇ ਲੋਕ, ਉਹਨਾਂ ਨੂੰ ਵਰਜਤਾ ਵੀ ਤੁਸੀਂ ਇੱਥੇ ਖਲੋ ਕੇ ਉਡੀਕ ਕਰੋ, ਮੈਂ ਤੁਹਾਨੂੰ ਸੱਦਦਾ ਹਾਂ, ਫੇਰ ਅੰਦਰ ਆਇਓ। ਉਸ ਧਨ ਧਰ ਕੇ ਮਸਤਕ ਟੇਕਾ, ਮਾਤਾ ਜੀ ਦੇ ਕੋਲ ਆਇਆ ਤੇ ਕੁਝ ਧਨ ਰੱਖ ਕੇ ਤੇ ਮੱਥਾ ਟੇਕਿਆ ਸ੍ਰੀ ਮਾਤਾ ਨਾਨਕੀ ਜੀ ਨੂੰ। ਬੈਠੀ ਮਾਤਾ ਸਹਿਤ ਵਿਵੇਕ, ਮਾਤਾ ਜੀ ਵਿਵੇਕ ਦੇ ਸਹਿਤ ਬੈਠੇ ਹੋਏ ਸਨ, ਗਿਆਨਵਾਨ। ਸਾਦਰ ਸਿੱਖ ਕੋ ਬਾਟ ਸੁਣਾਏ, ਸਿੱਖ ਮੱਖਣ ਸ਼ਾਹ ਆਇਆ ਵੇਖ ਕੇ ਬੜੇ ਸਤਿਕਾਰ ਦੇ ਬਚਨ ਕੀਤੇ, ਆਓ ਭਗਤ ਕੀਤੀ ਸ੍ਰੀ ਮਾਤਾ ਨਾਨਕੀ ਜੀ ਨੇ। ਮਾਤਾ ਜੀ ਨੂੰ ਮਿਲ ਕੇ ਫਿਰ ਮੱਖਣ ਸ਼ਾਹ ਗੁਰਸਿੱਖ ਉੱਥੋਂ ਉੱਠਿਆ, ਸਤਿਗੁਰ ਕੋ ਲੰਗਰ ਜਿਸ ਘਰ ਮੈਂ, ਉੱਠ ਕੇ ਉੱਥੇ ਗਿਆ ਜਿਸ ਕੋਠੇ ਦੇ ਵਿੱਚ ਗੁਰੂ ਸਾਹਿਬ ਦਾ ਲੰਗਰ ਪੱਕਦਾ ਸੀ, ਜਿੱਥੇ ਮਹਾਰਾਜ ਸਾਹਿਬ ਲਈ ਭੋਜਨ ਬਣਦਾ ਸੀ, ਉੱਠ ਕੇ ਮੱਖਣ ਸ਼ਾਹ ਲਬਾਣਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਣ ਤੋਂ ਪਹਿਲਾਂ ਹੀ ਲੰਗਰ ਵਾਲੇ ਥਾਂ ਚਲਾ ਗਿਆ। ਉੱਥੇ ਜੋ ਚੁੱਲ੍ਹੇ ਬਣੇ ਆ, ਜੋ ਲੋਹ ਹੈ, ਲੋਹ ਦੇ ਥੱਲੇ ਕਾਲਖ ਲੱਗੀ ਆ, ਉਹ ਕਾਲਖ ਆਪਣੇ ਹੱਥਾਂ ਤੇ ਲਾ ਕਰਕੇ ਆਪਣੇ ਮੁਖ ਸਰ ਪਰ ਸਰਬ ਲਗਾਈ, ਉਸ ਮੱਖਣ ਸ਼ਾਹ ਗੁਰਸਿੱਖ ਨੇ ਸਾਰੀ ਕਾਲਖ ਆਪਣੇ ਮੂੰਹ ਤੇ ਮਲ ਲਈ, ਸਾਰਾ ਮੂੰਹ ਆਪਣੇ ਹੱਥੀ ਸਿੱਖ ਨੇ ਕਾਲਾ ਕਰ ਲਿਆ, ਵੀ ਗੁਰਾਂ ਦਾ ਵਚਨ ਵੀ ਸੱਚਾ ਕਰਨਾ ਏ। ਸਾਧ ਸੰਗਤ ਆਪਣਾ ਮੁਖ ਆਪਣੇ ਹੱਥੀ ਕਾਲਖ ਲਾ ਕੇ ਕਾਲਾ ਕਰਕੇ, ਲੋ ਮਾਤਾ ਦੇ ਹੇਠਾਂ ਤੋਂ ਕਾਲਖ ਲੈ ਕੇ ਗਇਓ ਗੁਰੂ ਢਿੱਗ ਸ਼ਰਧ ਵਧਾਈ, ਤੇ ਬਹੁਤ ਸ਼ਰਧਾ ਵਧਾ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਚਲਾ ਗਿਆ। ਦੁਆਰੇ ਅੰਦਰ ਜਬ ਪ੍ਰਵੇਸ਼ ਆਇਓ, ਜਦੋਂ ਭੋਰਾ ਸਾਹਿਬ ਦੇ ਦਰਵਾਜੇ ਤੋਂ ਅੰਦਰ ਪ੍ਰਵੇਸ਼ ਕੀਤਾ, ਪਾਤਸ਼ਾਹ ਨਵੇਂ ਦਰਸਾਇਓ, ਤੇ ਨਵੇਂ ਪਾਤਸ਼ਾਹ ਸਾਹਮਣੇ ਗੁਰੂ ਤੇਗ ਬਹਾਦਰ ਸਾਹਿਬ ਬੈਠੇ ਨੇ, ਸਤਿਗੁਰਾਂ ਦੇ ਸ਼ਾਂਤਮਈ ਸਰੂਪ ਦੇ ਦਰਸ਼ਨ ਕੀਤੇ। ਪੰਚਾਮ੍ਰਿਤ ਜਹਿ ਕਰਿਓ ਅਗਾਰੇ, ਤੇ ਕੜਾਹ ਪ੍ਰਸ਼ਾਦ ਜਿਹੜੇ ਸਿੱਖ ਨੇ ਚੁੱਕਿਆ ਸੀ ਉਹਨੂੰ ਆਵਾਜ਼ ਮਾਰ ਕੇ ਨਾਲ ਲੈ ਆਇਆ, ਤੇ ਕੜਾਹ ਪ੍ਰਸ਼ਾਦ ਦੀ ਦੇਗ ਮਹਾਰਾਜ ਦੇ ਅੱਗੇ ਰੱਖ ਦਿੱਤੀ। ਅਪਰ ਉਪਾਇਨ ਲੀਨ ਸੰਘਾਰੇ, ਹੋਰ ਜਿਹੜੀਆਂ ਭੇਟਾਵਾਂ ਸੰਗ ਲਿਆਂਦੀਆਂ ਸਨ ਉਹ ਵੀ ਸਤਿਗੁਰੂ ਤੇਗ ਬਹਾਦਰ ਸਾਹਿਬ ਨੂੰ ਅਰਪਣ ਕੀਤੀਆਂ, ਸਭ ਕੁਝ ਅੱਗੇ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਤਾਈ ਮੱਖਣ ਸ਼ਾਹ ਨੇ ਭੋਰਾ ਸਾਹਿਬ ਦੇ ਵਿੱਚ ਵੜ ਕੇ ਮੱਥਾ ਟੇਕਿਆ। ਹਰਿਓ ਤੇ ਹਾਵਲ ਕਰਿਆ ਅਗਵਾਈ, ਕੜਾਹ ਪ੍ਰਸ਼ਾਦ ਦੀ ਦੇਗ
महाराज साहब दे अगे रखी है, सतगुरु जी प्रवान करो। ते जो 500 सोने दी मोर सुखी सी महाराज बेड़ा कढ़ दियो, चढ़ावांगा ओ 500 मोहरां भी महाराज दे अगे रख दित्तियां। ते जो सारी रात ला के सोना चोला कलियां वाला गुरु तेग बहादुर साहब ली कीमती तो कीमती वस्तुआं ला के सवाया, ओ भी अदब दे सहत नामे पातशाह दे अगे रख दित्ता। दोवे हाथ जोड़ के बेनती सहत मखण शाह गुरु तेग बहादुर साहब नू कहिंदा है, गुरु तेग बहादुर साहब महाराज धीरज तारियां दे विचों आप महान धीरज दे तारन वाले हो। अब करना कर बौसिस पाए, महाराज करना करो तरस करो पातशाह त्रुठ पवो, ते आ पोशाक तुहाडे लई लियांदी अपने सोहणे शरीर ते पौणा करो। बैठो सभा होयो प्रगटाए, महाराज चोला पा के कमर कसा ला के सभा संगत विच प्रगट हो के बैठो, आओ बार कल्याण करन दे लई महाराज हुण विचार करो अपने सिख तार देओ। सागर संसे पार उतारो पातशाह जी, ओ जिवें कोई समे नू समुंदर च अड़े फसे डुबदे नू कढ़िया सी ना, एवें सारे सिख संसे चिंता दे समुंदर विच डुब रहे ने तुहाडे बाद, आप कृपा करके सारिआं नूं इह चिंता दे समुंदर च डुबदिआं नूं कढ़ के पार कर दिओ। सगरी संगत भूली फिरा, महाराज मुक्ति रूपी किनारे दे सिखां नूं लाओ, क्योंकि तुहाडे बाजों सारी संगत विचारी भुली होई धक्के खा रही है। नहीं किसे पर निंदा करे, कदी किसे सोढ़ी दे दर ते जांदे आ, कदी किसे दे जांदे आ, पर निश्चा नहीं करदे, मन नूं सिखां दे ठंड नहीं पैंदी वी इह मेरा सच्चा गुरु नहीं हो सकदा। तू ही महाराज गुप्त, इस करके तुहाडी महिमा जिहड़ी आ उह सिख पछाण नहीं रहे। सब गुणा दी खान सतगुरु जी, जदों तुसीं आप भोरे जी प्रगट हो नहीं होंदे, भोरे च गुप्त रखिआ है, बेचारे सिख किवें तुहाडी महिमा नूं पछाण सकदे हन। सब संगत को दर्शन दीजे, ते भाई मखण शाह लबाणा बेनतियां कर रहा गुरु तेग बहादुर साहब दे सामने खलो के पातशाह सारी संगत नूं दर्शन देवो। अपनो आप जनावन कीजे, अपना महाराज हुण स्वरूप सारियां नूं जना दिओ, प्रगट करके दस दिओ भी नौवें पातशाह आप हो। मखण देख मुख गुरु उचारियो, मखण ने गुरु साहब जी दे अगे बेनतियां कीतियां, भाई मखण शाह लबाणे ने जद इहदियां बेनतियां सुन के मखण देख मुख गुरु उचरियो, गुरु तेग बहादुर साहब जी उस वेले मखण शाह नूं कहण लगे, प्रगट करन ते नह तूं टरियो, कहण लगे ओ गुरसिखा तूं सानूं प्रगण करन तों टलिया नहीं फिर रुकिया नहीं फिर, करियो अकारण अपन मुख काला, आ वेख लै भी अकारण ही अपना मूँह आप ही तूं काला कर लिया, जिवें असीं कहा सी असी ते तां वचन कीता भी कोई डरदा इदां करूगा नहीं ते असीं प्रगट नहीं होवांगे, पर तूं नहीं टलिया, कहिंदे अपने हथीं अकारण ही बिना गलों ही मूँह काला कर लिया वेख। लज्जा सकल निवारा, आ लोक लज्जा सारी निवारती, क्योंकि बड़ा माड़ा मनिया जांदा है ना मूँह काला हो जाए किसी का, फिर मखण शाह दे बहुत वड्डा सुदागर बहुत ही वड्डा मायाधारी सेठ 509 बंदे उस वेले जिहदे कोल कम कर रहे ने उहदे नौकर ने नाल, ते मायाधारी भी होवे पर फिर भी सिख संगत दे परउपकार करन वास्ते उन्हें अपना मूँह काला कीता, यही वेख के पातशाह कहिंदे टलिया नहीं फिर तू, आ बिना कारण ही कोई तू गुनाह नहीं कीता, तू कोई पाप नहीं कीता, अपने हथीं अपना मूँह काला कर लिया, सब लोग लज्जा नूं दुनिया दी शर्म नूं परे रख के। गुरु बाग को भारी भार, महाराज कहिंदे जो गुरु नानक साहिब दी गुरियाई ते असीं बैठे आए बचन कहा सी जी दा भार बहुत भारा है, मुख कारो कर लीन उतार, ओ अपना तू इत्थे मूँह काला करके ओदा भार तू उतार लिया, जिहड़ा दरगाहे मूँह काला होना सी सिखा तू ओ भार ही दूर कर लिया अपना इत्थे ही मुख काला करके।
ਗੁਰਤਾ ਪੋਟ ਉਠਾਵਨ ਪੀਨ। ਆ ਜੋ ਗੁਰਤਾ ਗੱਦੀ ਦੀ ਬਹੁਤ ਭਾਰੀ ਜ਼ਿੰਮੇਵਾਰੀ ਦੀ ਪੰਡ ਸੀ ਨਾ, ਬਦੋ ਬਦੀ ਉਹ ਚੁੱਕ ਕਰਕੇ ਤੂੰ ਸੋ ਹਮਰੇ ਮਹਿ ਅਰਪਣ ਕੀ, ਉਹ ਸਾਡੇ ਤੂੰ ਕਹਿੰਦੇ ਸਿਰ ਤੇ ਰਖਾਈ ਦਿੱਤੀ ਆ ਨਾ, ਫਿਰ ਟਲਿਆ ਨਾ ਵੀ ਜਿਵੇਂ ਭਾਰੀ ਪੰਡ ਹੋਵੇ ਨਾ ਤੇ ਫਿਰ ਚੁੱਕ ਕੇ ਕੋਈ ਰੱਖ ਦੇਵੇ। ਗੁਰੂ ਤੇਗ ਬਹਾਦਰ ਸਾਹਿਬ ਆਪਣੇ ਸਿੱਖ ਨੂੰ ਵਡਿਆਈ ਦਿੰਦੇ, ਕਹਿਣ ਲੱਗੇ ਮੱਖਣ ਸ਼ਾਹ ਫਿਰ ਟਲਿਆ ਨਹੀਂ ਨਾ, ਆਪ ਵੀ ਮੂੰਹ ਕਾਲਾ ਕਰ ਲਿਆ ਤੇ ਇਹ ਭਾਰੀ ਜੋ ਗੁਰਿਆਈ ਹੈ, ਇਹ ਭਾਰੀ ਪੰਡ ਹੈ, ਬਦੋ ਬਦੀ ਤੂੰ ਸਾਡੇ ਸਿਰ ਤੇ ਰਾਖੀ ਦਿੱਤੀ ਨਾ। ਫਿਰ ਸ੍ਰੀ ਨਾਨਕ ਕੀ ਗੱਦੀ ਹੈ, ਇਹ ਜੋ ਗੁਰੂ ਨਾਨਕ ਸਾਹਿਬ ਜੀ ਦੀ ਗੁਰਤਾ ਗੱਦੀ ਹੈ, ਚਾਰੋਂ ਦਿਸ਼ਾ ਨਮਤ ਜਸ ਹੈ, ਜਿਹਨੂੰ ਚੌਵੇਂ ਪਾਸਾਂ ਦੇ ਲੋਕ ਨਵੇਂ ਪਾਤਸ਼ਾਹ ਕਹਿੰਦੇ ਨਿਮਦੇ ਹਨ। ਸਿੰਧ ਮੇਖਲਾ ਅਵਨੀ ਜਿਤੀ, ਆ ਸਿੰਧ ਮੇਖਲਾ ਜੋ ਸਮੁੰਦਰ ਤੜਾਗੀ ਹੈ, ਜਿਸ ਧਰਤੀ ਦੀ ਭਾਵ ਕੇ ਸਾਰੀ ਧਰਤੀ ਤੇ ਧਰਤੀ ਦੀ ਤੜਾਗੀ ਬਣਿਆ ਸਮੁੰਦਰ ਜਿੰਨੇ ਵੀ ਸਭ ਥਾਂ ਹਨ, ਸਾਰੀ ਧਰਤੀ ਗੁਰੂ ਨਾਨਕ ਸਾਹਿਬ ਦੀ ਮਹਿਮਾ ਜਾਣਦੀ ਹੈ, ਸਮੁੰਦਰ ਤੀਕਰ ਗੁਰੂ ਨਾਨਕ ਸਾਹਿਬ ਦਾ ਜਸ ਹੈ। ਫਿਰ ਸੁਮੇਰ ਪਰਬਤ ਦੇ ਸਮੇਤ ਜਿੱਡੇ ਵੀ ਵੱਡੇ ਵੱਡੇ ਪਹਾੜ ਹਨ, ਗੱਲ ਕੀ ਜਿੱਥੇ ਕਿੱਥੇ ਵੀ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਵਿਸਥਾਰ ਹੈ, ਸਭ ਥਾਵਾਂ ਤੇ ਸਿੱਖ ਵੱਸਦੇ ਨੇ। ਸਾਗਰ ਦੇਖੇ ਦੀਪ ਹੈ ਜਾਏ, ਆ ਫਿਰ ਸਮੁੰਦਰ ਦੇ ਵਿੱਚ ਜਿਹੜੇ ਦੀਪ ਟਾਪੂ ਬਣੇ ਹੋਏ ਹਨ, ਸਤਿਗੁਰ ਘਰ ਕੇ ਪੂਜਕ ਤੇ, ਆ ਉੱਥੇ ਰਹਿਣ ਵਾਲੇ ਲੋਕ ਵੀ ਗੁਰੂ ਨਾਨਕ ਸਾਹਿਬ ਦੀ ਘਰ ਦੇ ਪੂਜਾ ਕਰਦੇ ਹਨ। ਜਿਨਕਾ ਜੀਵਨ ਅਖੰਡਨ ਮਾਹੇ, ਗੱਲ ਕੀ ਮਹਾਰਾਜ ਕਹਿੰਦੇ ਆ ਮੱਖਣ ਸ਼ਾਹ, ਨੌਵਾਂ ਖੰਡਾਂ ਵਿੱਚ ਜਿੰਨੇ ਕੁ ਲੋਕ ਵੱਸਦੇ ਹਨ, ਅਲਪੇ ਭੇਟ ਗੁਰੂ ਭਗ ਪਾਹੀ, ਸਾਰੇ ਗੁਰੂ ਨਾਨਕ ਸਾਹਿਬ ਦੇ ਚਰਣਾਂ ਤੇ ਭੇਟਾ ਅਰਪਣ ਕਰਦੇ ਨੇ, ਸਹਾਇਕ ਸਦਨ ਕੇਰੀਏ, ਤੇ ਪਾਤਸ਼ਾਹ ਜੀ ਸਾਰਿਆਂ ਦੇ ਸਹਾਈ ਹੁੰਦੇ ਹਨ। ਜਾਂਦੇ ਪੋਟ ਪੀਰ ਤੂੰ ਹੇਰ, ਇਸ ਕਰਕੇ ਅਸੀਂ ਕਹਿ ਰਹੇ ਹਾਂ ਵੀ ਇਹ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਜਿਹੜੀ ਆ ਨਾ ਬੜੀ ਭਾਰੀ ਤਗੜੀ ਪੰਡ ਹੈ, ਤੂੰ ਵੇਖ ਲੈ ਕੁੱਲ ਦੁਨੀਆਂ ਦੇ ਲੋਕਾਂ ਦਾ ਇੱਧਰ ਨੂੰ ਧਿਆਨ ਹੈ ਗੁਰੂ ਨਾਨਕ ਸਾਹਿਬ ਦੇ ਘਰ ਵੱਲ, ਤੇ ਜੇ ਅਸੀਂ ਤੇਰਾ ਬਚਨ ਮੰਨ ਕੇ ਸਿੱਖਾਂ ਬਾਹਰ ਬੈਠ ਗਏ ਨਾ ਸਭਾ ਵਿੱਚ ਦੀਵਾਨ ਲਾ ਕੇ, ਤੇ ਜਿੰਨੇ ਵੀ ਸੋਢੀ ਆ ਨਾ ਇਹ ਸੜ ਜਾਣਗੇ, ਈਰਖਾ ਕਰਨਗੇ ਸਾਡੇ ਨਾਲ, ਤੇ ਅਸੀਂ ਈਰਖਾ ਤੋਂ ਬਹੁਤ ਭੈੜ ਮੰਨਦੇ ਹਾਂ, ਈਰਖਾ ਕਰਨ ਵਾਲੇ ਕੰਮ ਦੇ ਨੇੜੇ ਅਸੀਂ ਜਾਣਾ ਨਹੀਂ ਚਾਹੁੰਦੇ, ਆਪਸ ਵਿੱਚ ਸਾਨੂੰ ਵੇਖ ਵੇਖ ਕੇ ਸਾਡੇ ਤੇ ਐਵੇਂ ਗੁੱਸਾ ਜਿਹਾ ਕਰਨਗੇ, ਕ੍ਰੋਧ ਜਿਹਾ ਕਰਨਗੇ, ਈਰਖਾ ਕਰਨਗੇ, ਨਿਜ ਨਿਜ ਪੂਜਾ ਚਹਿ ਕਰਵਾਈ, ਕਿਉਂਕਿ ਸਾਰੇ ਸੋਢੀ ਧੀਰ ਮਲ ਦੇ ਸਮੇਤ ਆਪੋ ਆਪਣੀ ਪੂਜਾ ਕਰਵਾਈ ਚਾਹੁੰਦੇ ਹਨ ਸੰਗਤ ਕੋਲੋਂ, ਇਸੇ ਕਰਕੇ ਆਪਣੀ ਵੱਧ ਤੋਂ ਵੱਧ ਵਡਿਆਈ ਕਰਦੇ ਹਨ ਵੀ ਅਸੀਂ ਹੀ ਸੱਚੇ ਗੁਰੂ ਹਾਂ, ਅਨੇਕ ਪ੍ਰਕਾਰਾ, ਤੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਹੇ ਮੱਖਣ ਸ਼ਾਹ ਜੀ, ਜੇ ਅਸੀਂ ਬਾਹਰ ਸੰਘਾਸਣ ਲਾ ਕੇ ਬੈਠ ਗਏ ਨਾ ਤਾਂ ਸਾਡੇ ਨਾਲ ਬਹੁਤ ਦਰੋਹ ਕਮਾਉਣਗੇ, ਅਨੇਕਾਂ ਤਰ੍ਹਾਂ ਦੇ ਦਵੈਸ਼ ਕਮਾਉਣਗੇ, ਸ਼ਸਤਰ ਵੀ ਸਾਡੇ ਸਰੀਰ ਤੇ ਚਲਾ ਕੇ ਵਾਰ ਕਰਨ ਤੋਂ ਪਰਹੇਜ਼ ਨਹੀਂ ਕਰਨਗੇ, ਸ਼ਸਤਰਾਂ ਦਾ ਵੀ ਸਾਡੇ ਦੇ ਵਾਰ ਕਰ ਦੇਣਗੇ, ਕਿਉਂਕਿ ਕਹਿਣ ਨੂੰ ਤਾਂ ਇਹ ਗੁਰੂ ਕੀ ਸੋੜ ਬੰਸ ਵਿੱਚ ਹੀ ਜੰਮੇ ਹਨ ਸਾਰੇ, ਪਰ ਗੁਰੂ ਸਾਹਿਬ ਦੇ ਘਰ ਵਾਲਾ ਗੁਣ ਨਹੀਂ ਕੋਈ ਇਹਨਾਂ ਵਿੱਚ, ਆਪਸ ਵਿੱਚ ਈਰਖਾ ਦੀ ਅੱਗ ਦੇ ਨਾਲ ਸੜਦੇ ਮੱਚਦੇ ਰਹਿੰਦੇ ਹਨ, ਪਾਤਸ਼ਾਹ ਕਹਿੰਦੇ ਵੇਖੋ ਈਰਖਾ ਦੇ ਵੱਸ ਤਾਂ ਇਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜ਼ਹਿਰ ਵਾਲਾ ਖਾਣਾ ਵੀ ਮਾਰਨ ਵਾਸਤੇ ਭੋਜਨ ਵੀ ਖਵਾ ਦਿੱਤਾ ਸੀ, ਇੰਨੀ ਇਹਨਾਂ ਅੰਦਰ ਈਰਖਾ ਹੈ ਸੋਢੀਆਂ ਵਿੱਚ, ਗੁਰਤਾ ਕੋਟ ਉਦਾਰਾ, ਇਸ ਕਰਕੇ ਗੁਰਤਾ ਗੱਦੀ ਦੀ ਜਿਹੜੀ ਪੰਡ ਹੈ ਨਾ ਪ੍ਰਗਟ ਹੀ ਬੜੀ ਭਾਰੀ ਹੈ, ਤੇ ਬੈਠਦੇ ਹਾਂ ਇੱਕ ਤਾਂ ਸੰਗਤ ਦੀ ਜ਼ਿੰਮੇਵਾਰੀ, ਦੂਜਾ ਇਰਖਾਲੂ ਲੋਕ ਬਹੁਤ ਈਰਖਾ ਕਰਨਗੇ, ਇੱਕ ਤਾਂ ਇਹ ਹੈ, ਦੂਸਰਾ ਜਿਹੜੇ ਤੁਰਕ ਹਨ ਦਿੱਲੀ ਦੀ ਸਰਕਾਰ ਹੈ ਉਹ ਗੁਰੂ ਘਰ ਦੀ ਸਦਾ ਵਿਰੋਧੀ ਹੀ ਹੈ, ਆਪਣਾ ਜ਼ੋਰ ਜਨਾਏ ਬਡੇਰੇ, ਤੇ ਮਹਾਰਾਜ ਕਹਿੰਦੇ ਵੀ ਆਪਣਾ ਬਹੁਤ ਸਾਰਾ ਜ਼ੋਰ ਚਲਾਉਂਦੇ, ਹਰ ਵੇਲੇ ਆਪਣੀ ਤਾਕਤ ਵਿਖਾਉਂਦੇ ਹਨ, ਕਰਾਮਾਤ ਚਾਹਤ ਹੈ ਦੇਖਾ, ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚੋਂ ਸ਼ਕਤੀਆਂ ਵੇਖਣਾ ਚਾਹੁੰਦੇ ਨੇ ਵੀ ਸਾਨੂੰ ਕੋਈ
करामात बखावे बुद्ध मखन शाह विचार कर जेड़ा सियाणी बुद्ध वाला हुंदा ओ कादे वास्ते इन्हां नूं करामातां शक्तियां बखावे आए कोई सियाणे पुरख एदां नहीं करदे हुंदे वी जिवें तमाशबीन करदे आ ना जिवें नाटक खेडण वाले जिहड़े नाट हन जेडे एक्टर हन जिवे ओ एक्टिंग कर करके विखांदे हन हर दरगह क्या मुख दिखराम है कहिंदे भी इस तरह गुरु महाराज साहिब दा करता नहीं ना नाटकां वांग कर सकदा भी इहनूं असीं हुण करामातां ते नहीं ना विखा सकदे दिल्ली वाले नूं जिहड़ा इस तरह करता है वह हरी दी दरगाह विच की मुँह विखावेगा रब नूं की आखेगा भी असीं तुहाडियां बल जिहड़ियां शक्तियां ने ए लोकां नूं विखाउण वास्ते तमाशा ही बना छड्डिया इस करके महाराज कहिंदे जिहड़े संत हुंदे ने ना रब दे उहनां जे तमाशे विखाउणे करामातां विखाउणियां ਇਹ ਗੱਲ ਨਹੀਂ ਹੁੰਦੀ ਜਿਨ੍ਹਾਂ ਦੇ ਚਿੱਤ ਵਿੱਚ ਸਦਾ ਹਰੀ ਵਸਦਾ ਹੈ ਜਿਹੜੇ ਸ਼ਾਂਤ ਨੇ ਅਸਲ ਵਿੱਚ ਸੰਤ ਹਨ ਉਹ ਕੋਈ ਸ਼ਕਤੀ ਵਿਖਾ ਕੇ ਆਪਣੀ ਵਡਿਆਈ ਨਹੀਂ ਵਧਾਉਣਾ ਚਾਹੁੰਦੇ ਇਸੇ ਕਰਕੇ ਇਹ ਮੱਖਣ ਸ਼ਾਹ ਸੀ ਤੈਨੂੰ ਵਾਰ ਵਾਰ ਕਹਿ ਰਹੇ ਹਾਂ ਵੀ ਗੁਰਤਾ ਗੱਦੀ ਦੀ ਬੜੀ ਭਾਰੀ ਪੰਡ ਹੈ ਇਹਨੂੰ ਬਹੁਤਾ ਕੋਈ ਵੱਡਾ ਸਮਰੱਥਾ ਦੇ ਸਹਿਤ ਹੋਵੇ ਉਹੀ ਚੁੱਕ ਸਹਾਰ ਸਕਦਾ ਏ ਇੱਕ ਤਾਂ ਮਹਾਰਾਜ ਨੇ ਇਹ ਵਚਨ ਕੀਤਾ ਦੂਜਾ ਕਹਿਣ ਲੱਗੇ ਮੱਖਣ ਸ਼ਾਹ ਤੂੰ ਇਹ ਦੱਸ ਵੀ ਜੇ ਅਸੀਂ ਪ੍ਰਗਟ ਹੋ ਹੀ ਜਾਵਾਂਗੇ ਫਿਰ ਤੈਨੂੰ ਕੀ ਲਾਭ ਹੋਊਗਾ ਇਹਦੇ ਵਿੱਚ ਤੇਰਾ ਕੀ ਫਾਇਦਾ ਹੋਊ ਸਾਨੂੰ ਪ੍ਰਗਟ ਕਰਕੇ ਕਿਉਂਕਿ ਤੇਰਾ ਜੋ ਮਨੋਰਥ ਸੀ ਉਹਦੇ ਪੂਰਾ ਹੋ ਗਿਆ ਨਾ ਤੂੰ ਚਾਹੁੰਦਾ ਸੀ ਵੀ ਮੁਖੋਂ ਬੋਲ ਕੇ ਦੱਸਣ ਜਿਨ੍ਹਾਂ ਨੇ ਮੇਰਾ ਬੇੜਾ ਬੰਨੇ ਲਾਇਆ ਸਾਹਿਬ ਕਹਿੰਦੇ ਉਹ ਤੈਨੂੰ ਦੱਸਤਾ ਨਾ ਤੈਨੂੰ ਤਾਂ ਦਰਸ਼ਨ ਮਿਲ ਗਏ ਆ ਨਾ ਸਾਨੂੰ ਪ੍ਰਗਟ ਕਰਕੇ ਦੱਸ ਤੇਰਾ ਕੀ ਫਾਇਦਾ ਹੋਵੇਗਾ ਦਰਸ਼ਨ ਕਰੇ ਉਪਾਇਨ ਦੀਨ ਆ ਤੂੰ ਸਾਡੇ ਦਰਸ਼ਨ ਵੀ ਕਰ ਲਏ ਆ ਜੋ ਤੂੰ ਭੇਟਾ ਦੇਣੀ ਚਾਹੁੰਦਾ ਸੀ ਉਹ ਵੀ ਵੇਖ ਆ ਸਾਹਮਣੇ ਰੱਖ ਦਿੱਤੀ ਹੈ ਆ ਜੋ ਸਿੱਖੀ ਦਾ ਫਰਜ਼ ਹੈ ਸਿੱਖੀ ਦੀ ਮਰਿਆਦਾ ਉਹ ਤੂੰ ਚੰਗੀ ਤਰ੍ਹਾਂ ਨਿਭਾ ਲਈ ਆ ਹੁਣ ਤੀ ਕਰ ਇਸ ਕਰਕੇ ਤੂੰ ਮਹਾਰਾਜ ਕਹਿੰਦੇ ਆਪਣੇ ਦਿਲ ਵਿੱਚ ਆਪਣੀ ਕਲਿਆਣ ਸੋਚ ਆਪਣਾ ਭਲਾ ਚਾਹ ਤੂੰ ਦਰਸ਼ਨ ਸਾਡੇ ਕਰ ਲਿਆ ਹੋਰ ਤੈਨੂੰ ਕੀ ਚਾਹੀਦਾ ਜਾ ਹੁਣ ਆਪਣੇ ਦੇਸ਼ ਚਲਾ ਜਾ ਫੇਰ ਕਦੇ ਮਿਲਣਾ ਹੋ ਤਾਂ ਫੇਰ ਆ ਜਾਵੀ ਜਦੋਂ ਮਹਾਰਾਜ ਨੇ ਕਿਹਾ ਨਾ ਵੀ ਸਾਨੂੰ ਪ੍ਰਗਟ ਕਰਕੇ ਤੈਨੂੰ ਕੀ ਮਿਲੂਗਾ ਤਾਂ ਹੱਥ ਜੋੜ ਕੇ ਮੱਖਣ ਸ਼ਾਹ ਲਬਾਣਾ ਕਹਿਣ ਲੱਗਾ ਬਹੁਤ ਨਿਮਰਤਾ ਦੇ ਵਿੱਚ ਪ੍ਰਗਟ ਹੀ ਬੇਨਤੀ ਕਰਦਾ ਹੈ ਹੇ ਪਾਤਸ਼ਾਹ ਜੀ ਮਹਾਰਾਜ ਸਾਰੀ ਸੰਗਤ ਦੇ ਉਪਕਾਰ ਵਾਸਤੇ ਮੈਂ ਤੁਹਾਡੇ ਚਰਨਾਂ ਤੇ ਬੇਨਤੀ ਕਰ ਰਿਹਾ ਹਾਂ ਕਿਉਂਕਿ ਮਧੁਰ ਸੁਲੱਸ਼ਣ ਗਿਰਾ ਉਚਾਰੀ ਵੀ ਸਤਿਗੁਰੂ ਗਰੀਬ ਨਿਵਾਜ ਮਿੱਠੀ ਦੇ ਸ੍ਰੇਸ਼ਟ ਲੱਸਣਾਂ ਵਾਲੀ ਜਿਹੜੀ ਬਾਣੀ ਹੈ ਨਾ ਸਤ ਸੰਗਤ ਜੀ ਸੰਗਤ ਦੇ ਪਰ ਉਪਕਾਰ ਕਰਨ ਵਾਸਤੇ ਬੜੇ ਮਿਠਾਸ ਦੇ ਸਹਿਤ ਅਤੇ ਬਹੁਤ ਹੀ ਨੇਕ ਆਚਰਣ ਦੇ ਨਾਲ ਮਿਲੀ ਹੋਈ ਬੇਨਤੀ ਮਹਾਰਾਜ ਨੂੰ ਕਰਨ ਲੱਗਾ ਸ੍ਰੀ ਹਰਿ ਕ੍ਰਿਸ਼ਨ ਭਾਗ ਕੋ ਧਰਕੈ ਮਹਾਰਾਜ ਜੀ ਮੈਂ ਤਾਂ ਇਸੇ ਕਰਕੇ ਹੀ ਚਾਹੁੰਦਾ ਹਾਂ ਕਿ ਜਿਹੜਾ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਨੇ ਬਚਨ ਕਿਹਾ ਹੈ ਨਾ ਉਹਨੂੰ ਆਪਣੇ ਦਿਲ ਵਿੱਚ ਵਸਾ ਕਰਕੇ ਇਸ ਥਲ ਹੀ ਪਰ ਨਿਸ਼ਚਾ ਕਰਕੈ ਇਹ ਆਪਣੇ ਮਨ ਚ ਨਿਸ਼ਚਾ ਕੀਤਾ ਹੈ ਵੀ ਸੱਚਾ ਗੁਰੂ ਇਸ ਥਾਂ ਤੇ ਹੈ ਅਤੇ ਹੋਰ ਵੀ ਮਹਾਰਾਜ ਜਿਹੜੇ ਸਿੱਖ ਨੇ ਨਾ ਉਹਨਾਂ ਸਾਰਿਆਂ ਨੂੰ ਵਿਸ਼ਵਾਸ ਹੈ ਵੀ ਜੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਕਿਹਾ ਹੈ ਨਾ ਵੀ ਬਾਬਾ ਵਸੇ ਗ੍ਰਾਮ ਜੇ ਗ੍ਰਾਮ ਬਕਾਲੇ ਵੀ ਬਾਬੇ ਬਕਾਲੇ ਦੇ ਵਿੱਚ ਬਾਬੇ ਗੁਰੂ ਸਾਡੇ ਵੱਸਦੇ ਹਨ ਉਸ ਵਚਨ 'ਤੇ ਭਰੋਸਾ ਕਰਕੇ ਮੈਂ ਵੀ ਮਹਾਰਾਜ ਤੁਹਾਡੇ ਇਸ ਨਗਰ ਵਿੱਚ ਆਇਆ ਇਸੇ ਵਚਨ 'ਤੇ ਭਰੋਸਾ ਕਰਕੇ ਹੋਰ ਬੇਅੰਤੀ ਸੰਗਤਾਂ ਆਉਂਦੀਆਂ ਹਨ ਅਤੇ ਸਿੱਖ ਸੰਗਤ ਇਹ ਭਰੋਸਾ ਰੱਖ ਕੇ ਆਉਂਦੀ ਹੈ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਕਿਹਾ ਵੀ ਸਾਡੇ ਤਾਂ ਨੌਵੇਂ ਗੁਰੂ ਬਾਬੇ ਬਕਾਲੇ ਵਿੱਚ ਹਨ ਅਤੇ ਪਟਾਵਾਂ ਲਿਆ ਕਰਕੇ ਇੱਥੇ ਪਰ ਦਿੰਦੇ ਅਰਪਣ ਕਰਦੇ ਹਨ ਪਰ ਵੇਖੋ ਪਾਤਸ਼ਾਹ ਕਿੰਨੇ ਨਕਲੀ ਗੁਰੂ ਬਣੇ ਬੈਠੇ ਨੇ
ਆ ਸਿੱਖ ਉਹਨਾਂ ਨੂੰ ਮੱਥਾ ਵੀ ਵਿਚਾਰੇ ਟੇਕਦੇ ਆ, ਦਰਸ਼ਨ ਵੀ ਕਰਦੇ ਆ, ਕਦੀ ਇੱਕ ਕੋਲ ਕਦੀ ਦੂਜੇ ਕੋਲ ਜਾਂਦੇ, ਪਰ ਫਿਰ ਵੀ ਸਾਰਿਆਂ ਮਨ ਵਿੱਚ ਸੰਦੇਹ ਹੈ, ਸਾਰਿਆਂ ਦੇ ਮਨ ਦੇ ਵਿੱਚ ਇਸ ਗੱਲ ਦਾ ਸੰਸਾ ਹੈ ਵੀ ਇਹਨਾਂ ਚੋਂ ਸੱਚਾ ਕੌਣ ਹੈ। ਤੇ ਫਿਰ ਵੇਖੋ ਮਹਾਰਾਜ, ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਆਪਣੀ ਸੰਗਤ ਦੀ ਜਾਂ ਹੋਰ ਜਿਹੜਾ ਕੋਈ ਸੋਢੀ ਆ ਸਿੱਖਾਂ ਦੀ ਕੋਈ ਕਾਮਨਾ ਪੂਰੀ ਕਰ ਸਕੇ। ਸ਼ੁੱਧ ਜੇ ਲਹਿ ਨਾ ਸੋਈ, ਜੇ ਉਹ ਹਿਰਦਾ ਹੀ ਸ਼ੁੱਧ ਨਹੀਂ ਹੈ ਉਹਨਾਂ ਦਾ, ਜੇ ਉਹ ਸੋਢੀਆਂ ਦੇ ਮਨ ਵਿੱਚ ਹੀ ਕਾਲਖ ਹੈ, ਸੰਗਤ ਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ, ਤਾਂ ਫਿਰ ਦੱਸੋ ਮਹਾਰਾਜ ਉਹ ਸੰਗਤ ਦੀ ਭਾਵਨਾ ਕਿਵੇਂ ਪੂਰੀ ਕਰਨਗੇ। ਇਸ ਤਰ੍ਹਾਂ ਜਿਹੜੇ ਸਿੱਖ ਹਨ ਆਪਣੇ ਮਨ ਵਿੱਚ ਕਈ ਤਰ੍ਹਾਂ ਦੇ ਤਰਕ ਉਠਾਉਂਦੇ ਹਨ, ਤੇ ਜਦੋਂ ਮਹਾਰਾਜ ਜੀ ਉਹ ਇਵੇਂ ਸਿੱਖ ਅਰਦਾਸ ਕਰਿਆ ਕਰਨਗੇ, ਜਿਨ੍ਹਾਂ ਸੋਢੀਆਂ ਦਾ ਆਪਣਾ ਹਿਰਦਾ ਹੀ ਸ਼ੁੱਧ ਨਹੀਂ ਹੈ, ਉਹਨਾਂ ਦੇ ਵਿੱਚੋਂ ਉਹਨਾਂ ਦੇ ਕੋਲੋਂ ਦੱਸੋ ਕੋਈ ਕੀ ਆ ਕੇ ਲੈ ਲਊਗਾ। ਇਵੇਂ ਕਰਦਿਆਂ ਕਰਦਿਆਂ ਫਿਰ ਸਿੱਖ ਤਰਕ ਕਰਨ ਲੱਗ ਪੈਣਗੇ ਵੀ ਅਸੀਂ ਤਾਂ ਇਹਨੂੰ ਮੱਥਾ ਗੁਰੂ ਨੂੰ ਟੇਕਿਆ ਸੀ, ਪਰ ਸਾਨੂੰ ਕੋਈ ਲਾਭ ਨਹੀਂ ਹੋਇਆ। ਸਹੀਜੇ ਸਹੀਜੇ ਮਹਾਰਾਜ, ਸੁੱਖ ਦੇਣ ਵਾਲੀ ਜਿਹੜੀ ਸ਼ਰਧਾ ਹੈ, ਜਿਸ ਸ਼ਰਧਾ ਕਰਕੇ ਸਿੱਖਾਂ ਨੂੰ ਸੁੱਖ ਹੁੰਦਾ, ਉਹ ਸੰਗਤ ਵਿੱਚੋਂ ਘੱਟ ਹੀ ਜਾਵੇਗੀ, ਖਤਮ ਹੀ ਹੋ ਜਾਵੇਗੀ। ਮਹਿਮਾ ਸਿੱਖੀ ਕੀ ਹੋਏ ਹੋਰੀ, ਤੇ ਜੋ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੀ ਮਹਿਮਾ ਬੜੀ ਭਾਰੀ ਹੈ ਮਹਾਰਾਜ, ਇਹ ਹੌਲੀ ਹੋ ਜਾਵੇਗੀ, ਹੋਸ਼ੀ ਪੈ ਜਾਵੇਗੀ। ਸਭ ਸਰ ਮੋਰ ਬੜੀ ਬੜ ਗੋਰੀ, ਓਦਾਂ ਗੁਰੂ ਨਾਨਕ ਸਾਹਿਬ ਦੇ ਘਰ ਦਾ ਜਸ ਸਭ ਤੋਂ ਸ਼੍ਰੋਮਣੀ ਤੇ ਬੜਾ ਭਾਰੀ ਤੋਂ ਭਾਰੀ ਹੈ, ਪਰ ਇਹ ਸ਼ਰਧਾ ਮੁੱਕਣ ਕਰਕੇ ਹੌਲਾ ਪੈ ਜਾਵੇਗਾ। ਇਸ ਕੋ ਆਪ ਵਿਧਾਵਨ ਕਰੀਏ, ਇਸ ਕਰਕੇ ਮਹਾਰਾਜ ਆਪ ਜੀ ਪ੍ਰਗਟ ਹੋਵੋ, ਤੇ ਜੋ ਸਿੱਖੀ ਦੀ ਮਹਿਮਾ ਹੈ ਉਹ ਘਟੇ ਨਾ, ਸਗੋਂ ਹੋਰ ਵਧਾਵੋ, ਗੁਰੂ ਘਰ ਦਾ ਜਸ ਹੋਰ ਵਧੇ, ਇਸ ਤਰ੍ਹਾਂ ਦਾ ਉਦਮ ਕਰੋ। ਜਾਤੇ ਵਿਦਤਨ ਤੇ ਅਨਸਰੀਏ, ਇਸ ਕਰਕੇ ਮੱਖਣ ਸ਼ਾਹ ਹੱਥ ਜੋੜ ਕੇ ਕਹਿੰਦਾ ਪਾਤਸ਼ਾਹ, ਆਪ ਪ੍ਰਗਟ ਹੋਣ ਦੇ ਅਨੁਸਾਰ ਹੀ ਕਰਤਵ ਕਰੋ, ਇਹੋ ਜਿਹਾ ਕੰਮ ਕਰੋ ਜਿਹਦੇ ਨਾਲ ਸੰਗਤ ਵਿੱਚ ਪ੍ਰਗਟ ਹੋ ਜਾਵੋ। ਜੇਕਰ ਕਹੋ ਰਹੇ ਇਸ ਰੀਤ, ਤੇ ਨਾਲ ਹੀ ਸਿੱਖ ਕਹਿਣ ਲੱਗਾ ਵੀ ਮਹਾਰਾਜ ਜੇ ਕਰਕੇ ਤੁਸੀਂ ਫੇਰ ਮੈਨੂੰ ਦੁਬਾਰਾ ਕਹੋ ਵੀ ਜੇ ਸਿੱਖਾਂ ਦੀ ਕਾਮਨਾ ਪੂਰੀ ਕਰਨ ਦੀ ਗੱਲ ਹੀ ਹੈ ਤਾਂ ਉਹ ਅਸੀਂ ਕਰੀ ਜਾਵਾਂਗੇ। ਜੇਕਰ ਕਹੋ ਰਹੇ ਸਰੀਤ, ਅਸੀਂ ਇਸੇ ਤਰ੍ਹਾਂ ਭੋਰੇ ਦੇ ਵਿੱਚ ਗੁਪਤੀ ਰਹਾਂਗੇ, ਛਿਪੇ ਹੀ ਰਹੀਏ। ਕਾਮਨਾ ਪੂਰਨ ਜੀਤ, ਤੇ ਜੋ ਚਿੱਤ ਵਿੱਚ ਸਿੱਖ ਕੋਈ ਕਾਮਨਾ ਰੱਖੇਗਾ ਤੇ ਇੱਥੋਂ ਭੋਰੇ ਚੋਂ ਗੁਪਤ ਰੂਪ ਦੇ ਵਿੱਚ ਉਹਨਾਂ ਦੀਆਂ ਅਸੀਂ ਕਾਮਨਾ ਸਿੱਖਾਂ ਦੀਆਂ ਪੂਰੀਆਂ ਕਰੀ ਜਾਵਾਂਗੇ। ਪਰ ਫੇਰ ਵੀ ਮਹਾਰਾਜ ਜੀ, ਸਿੱਖੀ ਦਾ ਜਿਹੜਾ ਨਿਰਵਾਹ ਹੈ ਨਾ, ਉਸ ਨਿਰਵਾਹ ਨੂੰ ਕਰਨ ਵਾਸਤੇ ਤੇ ਮਹਾਰਾਜ ਜੇ ਤੁਸੀਂ ਸਿੱਖਾਂ ਦੀਆਂ ਕਾਮਨਾ ਕਹਿੰਦੇ ਹੋ ਵੀ ਭੋਰੇ 'ਚ ਬੈਠਿਆਂ ਹੀ ਅਸੀਂ ਪੂਰੀਆਂ ਕਰੀ ਜਾਵਾਂਗੇ, ਪ੍ਰਗਟ ਹੋਣ ਦੀ ਲੋੜ ਨਹੀਂ ਹੈ, ਤਾਂ ਵੀ ਫਿਰ ਮਹਾਰਾਜ ਸਿੱਖੀ ਦਾ ਜਿਹੜਾ ਨਿਰਵਾਹ ਕਰੋ, ਫਿਰ ਹੁਣ ਬਾਦਸ਼ਾਹ ਪੂਰਨ ਕਰੋ ਉਹ ਮਾਂ, ਅਤੇ ਇਹ ਜੋ ਮੇਰੇ ਚਿੱਤ ਦੀ ਬਾਦਸ਼ਾਹ ਚਾਹਨਾ ਹੈ ਇਹ ਵੀ ਉਹ ਮਾਂ ਦੇ ਸਹਿਤ ਖੁਸ਼ ਹੋ ਕੇ ਮਹਾਰਾਜ ਪੂਰੀ ਕਰ ਦਿਓ, ਪ੍ਰਗਟ ਹੋਣ ਵਾਲੀ ਗੱਲ, ਕਿਉਂਕਿ ਇਹ ਵੀ ਤਾਂ ਮਹਾਰਾਜ ਸਿੱਖਾਂ ਦੇ ਹੀ ਦਿਲ ਦੀ ਅਭਿਲਾਖਾ ਹੈ ਨਾ। ਸਿੱਖ ਹੀ ਚਾਹੁੰਦੇ ਨੇ ਨਾ ਵੀ ਸੱਚਾ ਗੁਰੂ ਪ੍ਰਗਟ ਹੋਵੇ, ਸੱਚੇ ਗੁਰੂ ਦੇ ਦਰਸ਼ਨ ਹੋਣ, ਅਤੇ ਜੇ ਭੋਰੇ 'ਚ ਬੈਠਿਆਂ ਤੁਸੀਂ ਇਹ ਸਭ ਸਿੱਖਾਂ ਦੀ ਭਾਵਨਾ ਪੂਰੀ ਕਰਿਆ ਚਾਹੁੰਦੇ ਜੇ, ਤਾਂ ਮੇਰੇ ਸਮੇਤ ਸਾਰੇ ਸਿੱਖ ਫਿਰ ਇਹੀ ਭਾਵਨਾ ਰੱਖਦੇ, ਕਾਮਨਾ ਰੱਖਦੇ ਹੈ ਵੀ ਸੱਚੇ ਗੁਰੂ ਦੇ ਦਰਸ਼ਨ ਸਾਨੂੰ ਹੋਣ। ਇਸ ਕਰਕੇ ਸਾਰਿਆਂ ਦਾ ਮਹਾਰਾਜ ਮਨ ਦਾ ਮਨੋਰਥ ਹੀ ਤੁਹਾਡੇ ਪ੍ਰਗਟ ਹੋਣ ਵਿੱਚ ਰੱਖਿਆ ਹੋਇਆ ਹੈ। ਹੋਰ ਜਿਵੇਂ ਮਹਾਰਾਜ ਸਿੱਖਾਂ ਦੀਆਂ ਕਾਮਨਾ ਪੂਰੀਆਂ ਕਰਦੇ ਹੋ, ਜਿਵੇਂ ਮੈਨੂੰ ਸਮੁੰਦਰ ਦੇ ਵਿੱਚੋਂ ਕੱਢ ਕੇ ਲੈ ਆਂਦਾ, ਉਸੇ ਤਰ੍ਹਾਂ ਮਹਾਰਾਜ ਜੀ ਉਹ ਆਪ ਕਿਰਪਾ ਕਰੋ, ਖੁਸ਼ ਹੋ ਕੇ ਪ੍ਰਸੰਨ ਹੋ ਕੇ ਆਪਣੇ ਆਪ ਨੂੰ ਪ੍ਰਗਟ ਕਰੋ, ਇਹ ਵੀ ਸਿੱਖਾਂ ਦੀ ਕਾਮਨਾ ਹੈ। ਸ੍ਰੀ ਹਰਿਕ੍ਰਿਸ਼ਨ ਬਾਗ ਸਤਿ ਕਰੀਏ, ਫਿਰ ਮਹਾਰਾਜ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਜਿਹੜੇ ਬਚਨ ਹਨ ਉਹਨਾਂ ਨੂੰ ਮਹਾਰਾਜ ਸਤ ਕਰ ਦਿਓ, ਕਿਉਂਕਿ ਹਾਲਾਂ ਤੀਕਰ ਤਾਂ ਸਿੱਖ ਇਹ ਵੀ ਸ਼ੰਸਾ ਕਰਨ ਲੱਗ ਪਏ ਨੇ ਵੀ ਮਹਾਰਾਜ ਨੇ ਜੋ ਬਚਨ ਕਿਹਾ ਉਹ ਲੱਗਦਾ ਵੀ ਐਵੇਂ ਹੀ ਕਹਿ ਦਿੱਤਾ,
ਤੁਸੀਂ ਪ੍ਰਗਟ ਹੋ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਾ ਵਚਨ ਸੱਚਾ ਕਰੋ ਵੀ ਗੁਰੂ ਬਕਾਲੇ ਵਿੱਚ ਹੈ। ਸਭਾ ਵਿੱਚ ਬੈਠ ਕੇ ਸਾਰੀ ਸੰਗਤ ਨੂੰ ਆਪਣੇ ਦਰਸ਼ਨ ਦਿਖਾਉਣਾ ਕਰੋ। ਜਗਤ ਦੇਖੇ ਇਸ ਭਾਂਤੀ, ਇਸ ਤਰ੍ਹਾਂ ਮਹਾਰਾਜ ਆਪ ਜਗਤ ਦੇ ਵਿੱਚ ਪ੍ਰਗਟ ਪ੍ਰਤੱਖ ਹੋਣਾ ਕਰੋ। ਜਥਾ ਚੰਦਰਮਾ ਪੂਰਨ ਰਾਤੀ, ਜਿਵੇਂ ਪੂਰਨਮਾਸ਼ੀ ਦਾ ਚੰਦਰਮਾ ਰਾਤ ਨੂੰ ਪ੍ਰਗਟ ਹੁੰਦਾ ਹੈ, ਇਵੇਂ ਆਪ ਜਗਤ ਵਿੱਚ ਪ੍ਰਗਟ ਹੋ ਜਾਵੋ। ਆਪਣੀ ਸਿੱਖ ਸੰਗਤ ਦੀ ਕਲਿਆਣ ਕਰਨ ਵਾਸਤੇ, ਚਹੁ ਦਿਸ਼ ਮਹਿ ਜਿਤ ਕਿਤ ਬ੍ਰਿਤ ਜਾਨ। ਮਹਾਰਾਜ ਜਿੱਥੇ ਕਿੱਥੇ ਵੀ ਚਹੁ ਦਿਸ਼ਾ ਦੇ ਵਿੱਚ ਜਿਹੜੇ ਸਿੱਖ ਭਰਮ ਰਹੇ ਨਾ, ਬ੍ਰਿਤ ਜਾਨ, ਬ੍ਰਿਤ ਹੁੰਦਾ ਭਰਮ ਰਹੇ ਨੇ, ਭਟਕ ਰਹੇ ਨੇ। ਮਹਾਰਾਜ ਕਦੀ ਕਿਤੇ ਜਾਂਦੇ ਨੇ ਧੱਕੇ ਖਾਂਦੇ, ਕਦੀ ਕਿਤੇ ਜਾਂਦੇ ਹਨ, ਉਹਨਾਂ ਦੀ ਕਲਿਆਣ ਕਰ ਦਿਓ, ਉਹਨਾਂ ਦਾ ਮਨ ਠਹਿਰ ਜਾਵੇ। ਅਜਰ ਜਰਨ ਗਨ ਦੁਸ਼ਟ ਮਾਹੀ, ਹੇ ਅਜਰ ਨੂੰ ਜਰਨ ਹਾਰੇ ਸਤਿਗੁਰੂ ਜੀ, ਜਿਹੜੇ ਬਹੁਤੇ ਦੁਸ਼ਟ ਨੇ ਨਾ, ਇਹ ਬਹੁਤੇ ਭੈੜੇ ਨਕਲੀ ਜੇ ਲੋਟੂ ਹਨ, ਇਹਨਾਂ ਦੇ ਦਰ ਦੇ ਉੱਤੇ ਸੰਗਤ ਭਟਕ ਰਹੀ ਭਰਮ ਰਹੀ ਹੈ। ਉਹਨਾਂ ਦੁਸ਼ਟਾਂ ਵਿੱਚ ਸ਼ਕਤੀ ਨੂੰ ਨਾ ਜਣਾਉਣਾ, ਇਹ ਜਿਹੜਾ ਤੁਹਾਡਾ ਪ੍ਰਾਣ ਹੈ ਨਾ, ਇਹਨੂੰ ਹੁਣ ਛੱਡ ਦਿਓ। ਆਪ ਸ਼ਕਤੀ ਵਿਖਾ ਕੇ ਸਭ ਨਕਲੀਆਂ ਨੂੰ ਭਜਾ ਵੀ ਸਕਦੇ ਸੀ, ਪਰ ਮਹਾਰਾਜ ਫੇਰ ਵੀ ਆਪ ਜੀ ਨੇ ਆਪਣੇ ਆਪ ਨੂੰ ਗੁਪਤ ਰੱਖਿਆ ਹੈ, ਕਿਉਂਕਿ ਮੈਨੂੰ ਸਮਝ ਪੈਂਦੀ ਹੈ ਵੀ ਤੁਹਾਡੇ ਵਿੱਚ ਕੋਈ ਪਦਾਰਥ ਆ, ਇਹਦਾ ਹਰਖ ਨਹੀਂ ਹੁੰਦਾ, ਗਏ ਦਾ ਕੁਝ ਸ਼ੋਕ ਨਹੀਂ ਹੈ, ਨਾ ਆਪਣਾ ਕੋਈ ਸਤਿਕਾਰ ਕਰਾਉਣ ਦੀ ਇੱਛਾ ਹੈ, ਨਾ ਕੋਈ ਅਪਮਾਨ ਮੰਨਦੇ ਹੋ ਆਪਣਾ। ਸੁੱਖ ਦੇ ਦੁੱਖ ਦੇ ਵਿੱਚ ਮਹਾਰਾਜ ਇੱਕ ਸਮਾਨ ਬਿਰਤੀ ਤੁਹਾਡੀ ਠਹਿਰੀ ਹੋਈ ਹੈ, ਤਾਂ ਹੀ ਉਹ ਆਪ ਬੰਦਗੀ ਦਾ ਆਨੰਦ ਮਾਣ ਰਹੇ ਹੋ। ਇਸ ਕਰਕੇ ਮਹਾਰਾਜ ਜਿਹਨੂੰ ਤੁਸੀਂ ਭਾਰ ਕਹਿੰਦੇ ਹੋ, ਏਡਾ ਵੱਡਾ ਜਿਹੜਾ ਭਾਰ ਹੈ ਗੁਰਤਾ ਗੱਦੀ ਦਾ, ਇਹ ਤੁਹਾਡੀ ਜਿੱਡੀ ਵੱਡੀ ਅਵਸਥਾ ਹੈ ਨਾ, ਜਿੰਨੀ ਤੁਸੀਂ ਬੰਦਗੀ ਕੀਤੀ ਹੈ, ਤੁਹਾਡੇ ਛਾਤੀ ਦੇ ਉੱਤੇ ਤਾਂ ਜਿਵੇਂ ਫੁੱਲ ਦਾ ਹਾਰ ਹੋਵੇ ਨਾ, ਅਤੇ ਜਿੰਨਾ ਕੁ ਮਹਾਰਾਜ ਉਹਦਾ ਭਾਰ ਹੁੰਦਾ, ਤੁਹਾਨੂੰ ਤਾਂ ਗੁਰਿਆਈ ਦਾ ਭਾਰ ਫੁੱਲਾਂ ਵਰਗਾ ਹੀ ਲੱਗੇਗਾ। ਇਹ ਤਾਂ ਸਾਡੇ ਵਰਗਿਆਂ ਨੂੰ ਪਰਖਣ ਲਈ ਇਹ ਬਚਨ ਕਹਿ ਰਹੇ ਹੋ। ਮੱਖਣ ਸ਼ਾਹ ਕਹਿ ਰਿਹਾ, ਕਹਿੰਦਾ ਪਾਤਸ਼ਾਹ ਤੁਸੀਂ ਅਜਰ ਨੂੰ ਜਰਿਆ ਹੈ, ਤੁਸੀਂ ਚਾਹੋ ਨਾ ਤਾਂ ਜਿੰਨੇ ਵੀ ਹੈ ਇਹਨਾਂ ਸਾਰਿਆਂ ਦੁਸ਼ਟਾਂ ਨੂੰ ਝੱਟ ਹੀ ਨਾਸ ਕਰ ਸਕਦੇ ਹੋ, ਪਰ ਆਪਣੇ ਆਪ ਨੂੰ ਦੁੱਖ ਸੁੱਖ ਦੇ ਵਿੱਚ, ਹਰਖ ਅਤੇ ਫਿਰ ਹਾਨ ਲਾਭ ਦੇ ਵਿੱਚ, ਮਾਨ ਅਪਮਾਨ ਦੇ ਵਿੱਚ ਇੱਕ ਸਮਾਨ ਰੱਖਿਆ ਹੈ। ਜਿੱਡੀ ਵੱਡੀ ਮਹਾਰਾਜ ਤੁਹਾਡੇ ਅੰਦਰ ਸ਼ਕਤੀ ਹੈ, ਇਹ ਗੁਰਤਾ ਗੱਦੀ ਤੁਹਾਡੇ ਲਈ ਭਾਰੀ ਨਹੀਂ ਹੈ, ਤਾਂ ਤੁਹਾਨੂੰ ਇਉਂ ਜਾਪੇਗੀ ਜਿਵੇਂ ਛਾਤੀ ਦੇ ਉੱਤੇ ਫੁੱਲਾਂ ਦਾ ਹਾਰ ਰੱਖਿਆ ਹੁੰਦਾ ਏ। ਇਸੀ ਭਾਰ ਕੋ ਸੰਕਟ ਪਾਏ, ਸ਼ਤਰ ਤੁਮਾਰਨ ਸਿਰ ਦਬ ਜਾਏ। ਪਰ ਦੂਜੇ ਪਾਸੇ ਇਹ ਜੋ ਗੁਰਤਾ ਗੱਦੀ ਦਾ ਭਾਰ ਜਦੋਂ ਤੁਸੀਂ ਝੱਲ ਲਵੋਗੇ, ਤਾਂ ਇਸੇ ਭਾਰ ਦੇ ਸੰਕਟ ਨੂੰ ਪਾ ਕੇ, ਜਿਹੜੇ ਮਹਾਰਾਜ ਤੁਹਾਡੇ ਨਾਲ ਸ਼ਤਰੂ ਵੈਰ ਕਰਨ ਵਾਲੇ ਹਨ, ਉਹ ਆਪਣੇ ਆਪ ਹੀ ਉਹਨਾਂ ਦੇ ਸਿਰ ਦਬ ਜਾਣੇ ਨੇ, ਗੁਰਤਾ ਗੱਦੀ ਦੇ ਭਾਰ ਦੇ ਸਾਹਮਣੇ ਸਭ ਨੱਪੇ ਜਾਣਗੇ। ਇਸ ਲਈ ਪਾਤਸ਼ਾਹ ਤਰੁੱਠ ਪਉ, ਰੀਝ ਪਉ, ਖੁਸ਼ ਹੋ, ਤੇ ਆ ਨਵਾਂ ਚੋਲਾ ਤੁਹਾਡੇ ਲਈ ਲਿਆਂਦਾ ਹੈ, ਆਪ ਪਹਿਨਣਾ ਕਰੋ। ਤੇ ਮਹਾਰਾਜ ਦੁੱਖਾਂ ਦੇ ਨਾਸ ਕਰਨ ਹਾਰੇ ਕਿਰਪਾ ਕਰਕੇ ਆਪ ਜੀ ਦਰਸ਼ਨ ਦੇਣਾ ਕਰੋ। ਇਵੇਂ ਮੱਖਣ ਸ਼ਾਲ ਬਾਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀਆਂ ਕਰ ਰਿਹਾ। ਗੁਰੂ ਸਾਹਿਬ ਜੀ ਅੱਗੋਂ ਅਨੇਕਾਂ ਇਹਦੀ ਪਰਖ ਦੇ ਬਚਨ ਕਹਿ ਰਹੇ ਨੇ। ਅਖੀਰ ਫਿਰ ਸਿੱਖ ਦਾ ਸਿਦਕ ਨਿਭ ਗਿਆ, ਨੇਪਰੇ ਚੜ੍ਹਿਆ। ਹੁਣ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਵਾਂ ਚੋਲਾ ਪਾ ਕੇ, ਸ਼ਸਤਰ ਧਾਰ ਕੇ, ਕਮਰ ਕੱਸਾ ਕਰਕੇ ਤਿਆਰ ਬੁਰ ਤਿਆਰ ਹੋ ਪ੍ਰਗਟ ਹੋ ਬੈਠਦੇ ਹਨ। ਅਬਾਰ ਸਥਾਨ ਬਣਿਆ ਹੈ ਮੰਜੀ ਸਾਹਿਬ ਉਸੇ ਯਾਦ ਵਿੱਚ, ਇੱਥੇ ਗਰੀਬ ਨਿਵਾਸ ਸਾਹਿਬ ਜੀ ਦਰਸ਼ਨ ਦੇਣਗੇ ਪ੍ਰਗਟ ਪ੍ਰਤੱਖ ਹੀ। ਉਹ ਦਰਸ਼ਨ ਦੇਣ ਦੀ ਕਥਾ ਆਉਣ ਵਾਲੇ ਸਮੇਂ 'ਚ ਸਰਵਣ ਕਰਾਂਗੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਦਾ, ਗੁਰੂ ਕੇ ਸਿੱਖਾਂ ਦਾ ਪਾਵਣ ਪਵਿੱਤਰ ਇਤਿਹਾਸ ਕਹਿੰਦਿਆਂ ਸੁਣਦਿਆਂ, ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਬਖਸ਼ ਦੇਣੀਆਂ,
सतगुरु महाराज ते संगत सदा ही बख्शनहार है, बख्श लेना इसी पार को संकट पाए, सतर तुम्हारन सिर दब जाए, कोशिश पहरो आप नवीन, बैठो देहो दर्श दुखहीन। वाहे गुरु जी का खालसा, वाहे गुरु जी की फतेह। हे गोविंद, हे गोपाल, हे दयाल लाल, प्राण नाथ अनाथ सखे दीन दर्द निवार, हे समर्थ अगम पूरन मोहे मयांतार, अंध कूप महापयान नानक पार उतार, आए प्रभ शरणागति कृपा निद दयाल, एक अखर हर मन बसत नानक होत निहाल, कथा निता प्रत होत है सुन है सिंह सुजान, नानक गुरु गोविंद सिंह जी सदा करें कल्याण, श्री हर कृष्ण ते आई है जिस डिठ सब दुख जाए, तेग बहादुर सिमरे है कर नौ ने दया।